बहुत ही वधिया तरीके ना। हाँ जी, सो क्लैपिंग, जोरदार ताड़ियां, बोले सो निहाल। सो होना टास कराओ। सो पिंड भीलोवाल ते जय वालियां दी टीमां दे विचकार जिहड़ी टास आ अज दे मैच दी टास। हाँ जी, सो बाकी जिहड़ा नहीं खेड रहा उह सारिआं नूं बेनती आ कि लाइन तों बाहर हो जाए प्लीज, तां कि आपां। हाँ जी, कौन जितया टास? टास जय वाली दी रेड केड़ा वा इत्थे ले आया। सो अज दा जिहड़ा सारा प्रोग्राम है निरवैर टीवी दे उत्ते चल रहा लाइव यूट्यूब दे उत्ते। सो जे किसी ने वेखना होवे ते उह वेख सकदा। सारे ही जाने ग्राउंड तो बाहर हो जाओ सवाए खिडारियों तो, कोई भी गुस्सा ना करे, माइंड ना करे। जिहड़ी चिट्टी लाइन वगी आ इस तो बाद जे कबड्डी का आनंद मानना तो वे सारे बाहर हो जाओ प्लीज। सो पट्टी साहब, सो साडा वीर कमेंटेटर, बहुत वेलकम जी आया नू। सो मैं स्पैशली सब तो पहला जिन्ना भी वीर ने मेले के वध चढ़ के हिस्से पाए आ दूरों नेड़े देशों विदेशों चो नगर के सहयोग के नाल सारा प्रोग्राम कराया जा रहा। सो अमृत राज सिंह बाठ, सो ओदा स्पैशल योगदान 10,000 रुपया इस कबड्डी दे जिहड़ा एड़ा कबड्डी दा मैच हो रहा है स्पैशली दिता गया। अमृत राज सिंह जी बाठ, सरवण सिंह बाठ, सरदार गुरचैन सिंह दा पोतरा। सो आ वीर ने बाहवां ते तुर के विखाया वा, मैं ते तेनू देते आ ते कोई नहीं आ जा उतों दी। हाँ जी, सो बिल्कुल इधर साढ़े सारे समूह पंचायत सारे साढ़े पतवंते सज्जन इत्थे बैठे आ। सो जिन्हें भी रिस्पैक्टर ने सो सारिआं दा वेलकम जी आन। हाँ जी बाजी, बहुता टाइम ना लेंदे होए सो मैं जिहड़ा है बिल्कुल छेती तो छेती जिहड़ी रेड आ किहदी रेड आ? जय वाली दी रेड आ। सो भीलोवाल दे जिहड़े स्टॉपर आ बिल्कुल रेडी रहन। सो अगे दा जिहड़ा हाल आ साडा वीर, ओके ओके चलो अगले मैच ठीक है, पिंड का मैच आ कोई गल नहीं, थोड़ी हौसला बजाई भी करनी पैंदी। हाँ जी भाजी, सो पहली रेड जय वाली। सो जय वाली दे जिथे भी खिडारी सो मैं रैफरी साहबाना नूं बेनती करदा कि बिल्कुल निरपक्ष डिसीजन देना, आपां बिल्कुल निरपक्ष डिसीजन बिना किसी प्रैशर तो अपनी सूझबूझ दे नाल ते रैफरी का फैसला अंतम फैसला, कोई भी टीम का खिडारी विच ना बोले नहीं तो इसे वे बाहर किया जाऊगा। हेलो, वाहिगुरु जी का खालसा, श्री वाहिगुरु जी की फतेह। फरीदा खाक ना निंदिए, जेड़ खाक ना कोए, जीवदियां पैरां तले मोया उपर होए, के धरती गुरुआं ते पीरां दी पंजाब मेरा पैदा हुंदे ने सूरमे शहीद जिथे, सरबंस वार के रब नू हाल दस दे, सौ के कंडियां दे उते मरीद जिथे, के वड्डे वड्डे धाड़वियां दे जिथों ने मूँह मड़ गए, के मैं कसों के जिथों गुलाब दी जी, के जिथों दे लोग कणखली मर जाते, कबड्डी खेड है उस पंजाब दी जी, कबड्डी खेड है उस पंजाब दी जी। आओ मेरे पंजाबी वीरों मारो एक बारी जोरदार ताड़ी, आओ कहते नगर है वो भीलोवाल की धरती है, वो माझे का घुग वसदा नगर है, ते पवैण कहते भीलोवाल वाले मुंडे ने अपनी टीम के खाते दे विच जोड़ दिता। आ गया कबड्डी खिडारी कहते जहर खेड़ दे मैदान दे विच अगली कबड्डी पाउण दे लई, आ कबड्डी खिडारी कहते जय वाली पिंड दा कहते 96 जे शरीर दा वाधा होया, और कहते आ जिहड़ा नौजवान है ना ये भीलोवाल दा कहते खिडारी है और बड़ा महान जाफी है भजनी कबड्डी दा, पर कहते भले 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 वह लगता जोर ते पवैण कहते मैनू लगता जाफियां दे खाते है साढ़े बाठ भाजी पंजाबी मां बोली दे पंजाबी लोक बोली दे कहते पंजाबी सिंगर ने उथे बड़ा धन्नवाद है वो भीलोवाल की धरती है। हाँ जी, जेड़े वादू वीर खलोते ने निरवैर टीवी से लाइव चलता, बेनती है भरावां वालों भरा जिहड़ा मुंडे ने जफ्फा लाया ना ये मलेशिया खेड़ाया, मारो ताड़ी नौजवानों
ਆ ਕਬੱਡੀ ਖਿਡਾਰੀ ਦੇ ਲਈ ਇਹ ਕਹਿੰਦੇ ਬਾਬੇ ਨਾਮਦੇਵ ਦੀ ਧਰਤੀ ਦਾ ਖਿਡਾਰੀ ਹੈ ਕਹਿੰਦੇ ਬਾਬੇ ਨਾਮਦੇਵ ਦੀ ਗੱਲ ਚੱਲੀ ਹੈ ਕਿ ਹੱਲੇ ਯਾਰਾ ਖੁਸ਼ ਖਬਰੀ ਤਾੜੀ ਮਾਰੋ ਨੌਜਵਾਨੋ ਇਹ ਮਲੇਸ਼ੀਆ ਵੀ ਬੜਾ ਤਗੜਾ ਖੇਡਿਆ ਉਮਰ ਛੋਟੀ ਆ ਪਰ ਗੱਲਾਂ ਵੱਡੀਆਂ ਹੁੰਦੀਆਂ ਆ ਕਬੱਡੀ ਖਿਡਾਰੀ ਦਾ ਆ ਗਿਆ ਮੁੰਡਾ ਗਿਆਨੀ ਅਬਾਣਾ ਵਾਲਾ ਕਿ ਬੰਦ ਬੰਦ ਪਟਵਾ ਕੇ ਖੜ ਗਏ ਵਿੱਚ ਬਾਜ਼ਾਰਾਂ ਦੇ ਕਿ ਪੰਥ ਖਾਲਸਾ ਪਲਿਆ ਜੀ ਛਾਵੇਂ ਤਲਵਾਰਾਂ ਦੇ ਕਿ ਪੰਥ ਖਾਲਸਾ ਛਲਿਆ ਜੀ ਛਾਵੇਂ ਤਲਵਾਰਾਂ ਦੇ ਢੋਲ ਵਾਲੇ ਵੀਰ ਜੀ ਢੋਲ ਵਾਲੇ ਵੀਰ ਜੀ ਬੇਨਤੀ ਆ ਢੋਲ ਬੰਦ ਕਰ ਦੇ ਹੁਣ ਦਾ ਬਜਾ ਤੇ ਪੁਆਇੰਟ ਕਹਿੰਦੇ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ ਪੁਆਇੰਟ ਕਹਿੰਦੇ ਨੌਜਵਾਨ ਜਿੰਦਰਾਂ ਦੇ ਖਾਤੇ ਦੇ ਵਿੱਚ ਆ ਗਿਆ ਮੁੰਡਾ ਕਬੱਡੀ ਖਿਡਾਰੀ ਭੀਲੋਵਾਲ ਪਿੰਡ ਦਾ ਕਹਿੰਦੇ ਜਿੰਨੇ ਵੱਧ ਕੇ ਕਬੱਡੀ ਪਾ ਦਿੱਤੀ ਹੈ ਕਿ ਬਿਰਲੀ ਜਨਮ ਫੱਕਰ ਨੂੰ ਦਿੰਦੀ ਬਿਰਲੀ ਜੰਮੇ ਖਿਡਾਰੀ ਕਿ ਬਿਰਲੀ ਜਨਮ ਸ਼ਹੀਦ ਨੂੰ ਦਿੰਦੀ ਤੇ ਬਿਰਲੀ ਜੰਮੇ ਲਿਖਾਰੀ ਪੁਆਇੰਟ ਕਹਿੰਦੇ ਜਾਫੀਆਂ ਦੇ ਖਾਤੇ ਦੇ ਵਿੱਚ ਹੈ ਪੁਆਇੰਟ ਜਾਫੀਆਂ ਦੇ ਖਾਤੇ ਦੇ ਵਿੱਚ ਹੈ ਅਗਲੀ ਟੀਮਾਂ ਨੂੰ ਬੇਨਤੀ ਹੈ ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਕੱਥੂ ਨੰਗਲ ਤੇ ਗੁਰੂ ਨਾਨਕ ਦੇਵ ਕਬੱਡੀ ਕਲੱਬ ਬਟਾਲਾ ਦੋਵੇਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਖੇਡ ਮੈਦਾਨ ਦੇ ਵਿੱਚ ਕਾਲ ਕਰ ਜਾਣ ਆਹ ਮੁੰਡਾ ਕਹਿੰਦੇ ਅਜੈਬ ਵਾਲੀ ਪਿੰਡ ਦਾ ਇਹ ਆ ਵਿੱਕੀ ਦਾ ਪੇਂਡੂ ਜਿਹੜਾ ਪੱਕੇ ਤੌਰ ਤੇ ਕਹਿੰਦੇ ਕੈਨੇਡਾ ਦੇ ਟੋਰਾਂਟੋ ਸ਼ਹਿਰ ਦੇ ਵਿੱਚ ਕਬੱਡੀ ਖੇਡਦਾ ਖੇਡਦਾ ਵੱਸ ਗਿਆ ਉਸੇ ਪਿੰਡ ਦਾ ਨੌਜਵਾਨ ਆਹ ਤਗੜਾ ਪੁਆਇੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜਦਾ ਹੋਇਆ ਆ ਗਿਆ ਮੁੰਡਾ ਕਹਿੰਦੇ ਕਬੱਡੀ ਖਿਡਾਰੀ ਕਹਿੰਦੇ ਭੀਲੋਵਾਲ ਪਿੰਡ ਦਾ ਤੇ ਲੁੱਧਣਾ ਵਾਲੇ ਮੁੰਡੇ ਨੇ ਫਲੈਂਗ ਮਾਰੀ ਹੈ ਮੈਂ ਪਹਿਲਾਂ ਵੀ ਬੇਨਤੀ ਕੀਤੀ ਵਾਧੂ ਵੀਰ ਯਾਰ ਨਾ ਆਪਾਂ ਬਾਹਰ ਹੋ ਜਾਈਏ ਗਰਾਊਂਡ ਦੇ ਵਿੱਚੋਂ ਨਿਰਵੈਰ ਟੀਵੀ ਤੇ ਲਾਈਵ ਚੱਲਦਾ ਦੁਨੀਆ ਦੀ ਮੰਨੀ ਪਰਮੰਨੀ ਵੈਬਸਾਈਟ ਹੈ ਆਪਾਂ ਦੂਜੀ ਸਾਈਡ ਚੱਲ ਜਾਈਏ ਭਾਜੀ ਆਪਾਂ ਦੂਜੀ ਸਾਈਡ ਟਾਈਮ ਵੀ ਵਾਲੇ ਵੀਰ ਜੀ ਜੋ ਵੀ ਨੇ ਸਕੋਰ ਵੀਰ ਜੀ ਆਪਾਂ ਦੂਜੀ ਸਾਈਡ ਤੇ ਚੱਲ ਜਾਈਏ ਕਿਉਂਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਲਾਈਵ ਚੱਲਦਾ ਹਾਂਜੀ ਉਧਰ ਸਾਹਮਣੇ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਪਵਨ ਨੌਜਵਾਨ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਦਿੱਤਾ ਆ ਗਿਆ ਮੁੰਡਾ ਭੀਲੋਵਾਲ ਪਿੰਡ ਦਾ ਇਹ ਆ ਭੀਲੋਵਾਲ ਪਿੰਡ ਦਾ ਤੇ ਇਹ ਕਹਿੰਦੇ ਨੌਜਵਾਨ ਨੇ ਟੱਪਿਆ ਏ ਕਿਨੂੰ ਟੱਪਿਆ ਲੁੱਧਣਾ ਵਾਲੇ ਨੂੰ ਟੱਪਿਆ ਏ ਪਵਨ ਕਹਿੰਦੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜਦਾ ਹੋਇਆ ਇਹ ਆ ਕਬੱਡੀ ਖਿਡਾਰੀ ਭੀਲੋਵਾਲ ਪਿੰਡ ਦਾ ਆ ਗਿਆ ਜੈਦ ਫੇਰ ਆ ਗਿਆ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਕਿ ਸਿੰਘਪੁਰੀਆ ਰਾਣਿਆ ਹੋਏ ਕੌਡੀ ਵਿੱਚ ਇਸ਼ਕ ਇਸ਼ਕ ਵਿੱਚ ਗੁੱਟ ਉਹ ਮਾਵਾਂ ਦੇ ਪੁੱਤ ਖੇਡਦੇ ਕੌਡੀ ਨਾਮ ਮਿਲਦੇ ਲੱਖਾਂ ਦੇ ਕਿਸੇ ਨੂੰ ਬੁਲਟ ਸਵਾਰੀ ਓਡੀ ਕਿਸੇ ਨੂੰ ਬੁਲਟ ਸਵਾਰੀ ਓਡੀ ਕਹਿੰਦੇ ਖੇਡਣ ਵਾਲਿਆਂ ਦਾ ਜਿਹੜਾ ਨਾਮ ਹੈ ਉਹ ਪੂਰੀ ਦੁਨੀਆ ਦੇ ਵਿੱਚ ਜਗਦਾ ਕਦੇ ਕੈਨੇਡਾ ਗੱਲਾਂ ਕਦੇ ਕਹਿੰਦੇ ਅਮਰੀਕਾ ਦੇ ਵਿੱਚ ਗੱਲਾਂ ਕਦੇ ਯੂਰਪ ਦੇ ਵਿੱਚ ਗੱਲਾਂ ਪਰ ਕਹਿੰਦੇ ਆਹ ਕਬੱਡੀ ਖਿਡਾਰੀ ਨੇ ਮਾਝੇ ਦੀ ਧਰਤੀ ਤੇ ਕਬੱਡੀ ਪਾ ਦਿੱਤੀ ਹੈ ਤੇ ਕਹਿੰਦੇ ਧੰਨ ਧੰਨ ਬਾਬਾ ਕਾਣ ਦਾਸ ਜੀ ਨੂੰ ਹਰ ਸਾਲ ਦੀ ਤਰ੍ਹਾਂ ਕਹਿੰਦੇ ਯਾਦ ਕੀਤਾ ਜਾ ਰਿਹਾ ਤੇ ਕਹਿੰਦੇ ਚਿੱਟੇ ਦੀ ਤਰਾਈ ਹੈ ਪਰ ਪੁਆਇੰਟ ਕਹਿੰਦੇ ਭੀਲੋਵਾਲ ਪਿੰਡ ਦੇ ਆਪਣੇ ਮੁੰਡੇ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਦਿੱਤਾ ਆਹ ਕਬੱਡੀ ਖਿਡਾਰੀ ਕਹਿੰਦੇ ਆ ਗਿਆ ਨੌਜਵਾਨ ਸਿੱਖ ਸਰਦਾਰ ਕਿ ਐਵੇਂ ਦੇਸ਼ ਲਈ ਭਗਤ ਸਿੰਘ ਨੇ ਜਾਣ ਦਿੱਤੀ ਕੀਤੀ ਕੁਰਬਾਨੀ ਹਾਕਮ ਭੁਲਾ ਰਹੇ ਨੇ ਕਿ ਹਰ ਕਾਗਜ਼ ਹਰ ਪ੍ਰੋਜੈਕਟ ਅੰਦਰ ਭੰਗਵੀ ਸੋਚ ਹੈ ਯਾਰ ਬਣਾ ਰਹੇ ਨੇ ਕਿ ਚਹਾਣ ਯਾਰਾ ਮੋਹਾਲੀ ਦਾ ਬੱਸ ਅੱਡਾ ਮੰਗਲ ਸੈਣ ਦੇ ਨਾਂ ਤੇ ਬਣਾ ਰਹੇ ਨੇ ਆ ਗਿਆ ਕਬੱਡੀ ਖਿਡਾਰੀ ਕਹਿੰਦੇ ਨੌਜਵਾਨ ਪਾਉਂਦਾ ਹੋਇਆ ਕਬੱਡੀ ਭੀਲੋਵਾਲ ਪਿੰਡ ਦਾ ਤੇ ਲੁੱਧਣਾ ਵਾਲਾ ਮੁੰਡਾ ਕਹਿੰਦੇ ਕਰਦਾ ਹੋਇਆ ਟਰਾਈ ਪਰ ਕਹਿੰਦੇ ਪੁਆਇੰਟ ਜਿਹੜਾ ਉਹ ਰੇਡਰ ਦੇ ਖਾਤੇ ਦੇ ਵਿੱਚ ਹੈ ਉਹ ਭੀਲੋਵਾਲ ਦੀ ਟੀਮ ਦੇ ਖਾਤੇ ਦੇ ਵਿੱਚ ਹੈ ਆ ਗਿਆ ਕਬੱਡੀ ਖਿਡਾਰੀ ਇਹ ਜਿਗਰ ਹੈ ਇਹ ਬਾਬੇ ਬੁੱਢੇ ਸਾਹਿਬ ਦੀ ਧਰਤੀ ਦਾ ਖਿਡਾਰੀ ਹੈ ਕਿ ਨਾਮ ਵਿੱਚ ਰੰਗੇ ਰਹਿੰਦੇ ਪੂਰਨ ਬ੍ਰਹਮ ਗਿਆਨੀ ਜੀ ਸੰਗਤ ਜੀ ਬਾਬਾ ਬੁੱਢਾ ਪੁੱਤਰਾਂ ਦਾ ਦਾਨੀ ਜੀ ਸੰਗਤ ਜੀ ਬਾਬਾ ਬੁੱਢਾ ਉਹ ਭੱਲੇ ਭੀਲੋਵਾਲ ਪਿੰਡ ਵਾਲਿਆ ਇਹ ਜਿਗਰ ਨੂੰ ਫੜਨਾ ਔਖਾ ਇਹਨੇ ਭੱਜ ਜਾਣਾ ਇਹਨੇ ਭੱਜ ਜਾਣਾ ਕਹਿੰਦੇ ਛੈਣੀ ਨਿੱਕੀ ਹੁੰਦੀ ਆ ਪਰ ਕਹਿੰਦੇ ਗਾਡਰ ਵੜ ਦਿੰਦੀ ਹੈ ਇਹ ਕੰਕ ਦਾ ਕਹਿੰਦੇ ਜਿਗਰ ਜ਼ਹਿਰ ਆਪਣੀ ਟੀਮ ਦੇ ਖਾਤੇ ਦੀ ਉਹ ਬੱਗੀ ਘੋੜੀ ਜੂਨੇ ਮੋੜਦੀ ਉਹ ਪੰਜ ਪੌੜੀਆਂ ਚ ਬਾਰਾ ਟੱਪ ਜਾਵੇ ਬੱਗੀ ਘੋੜੀ ਜੂਨੇ ਮੋੜਦੀ ਕਹਿੰਦੇ ਮੁੰਡੇ ਨੇ ਐ ਵਿਰੋਧੀਆਂ ਦੇ ਪਾਲੇ ਜਾ ਕੇ ਕੰਧ ਟੱਪੀ ਹੈ ਪਰ ਕਹਿੰਦੇ ਗਿਆਨੀ ਫੇਰ ਆ ਗਿਆ ਉਹ ਗਿਆਨੀ ਫੇਰ ਆ ਗਿਆ ਕਿ ਦਿੱਲੀਓਂ ਲੈ ਕੇ ਕਾਬਲ ਤੱਕ ਜੋ ਫੈਲਿਆ ਸੀ ਲੋਕੋ ਅੱਜ ਉਹ ਪੰਜਾਬ ਦਾ ਨਕਸ਼ਾ ਨਹੀਂ ਉਹ ਰਹਿ ਗਿਆ ਲੋਕੋ
बन के निकी जी सुनी अज बस नाम रह गया है पंजाब मेरा ना लोगो अज पंजाब रह गया है पर केंद्र चढ़ती मवाब दे बड़ी पुतारी गल मैनू लगता भाग्या जाफी मलेशिया वाला जाफी शेरे पंजाब वाला जाफी केंद्र सरबजीत चीमे की खेड़ क्लब दे कदे टीपू की कदे ईपो दे कदे केंद्र नजर कलमपुर दे कदे मलेशिया गलांग बार्डर ते खेडिया ये केंद्र बंटी ताड़ी मार दो नौजवानों उम्र छोटी है पर मुंडा कम केंद्र हथ दे टाबर वांगू बड़े करता पर केंद्र आ गया जिगर प्रीत खेड़ मैदान ए पापा जी ए डैडी जी केंद्र अंबरसर लगे हुए कोर्ट कचहरी के पर मुंडा केंद्र कबड्डी का महान रेडर बन गया मुंडा कबड्डी का महान रेडर बन गया उम्र छोटी गल बड़ी बनी पई है भीलोवाल की धरती है और केंद्र बाबा कानदास जी का मेला है बड़ा धन्यवाद है समूह प्यारी साध संग जी का केंद्र बड़ा धन्यवाद है हाँ जी किंतु परिंतु नहीं कोई भी काले वीर कोई गल नहीं पाउण दो कबड्डिया क्योंकि मुंडिया दे विच बड़ी जीद आ रही है बड़ी फुरती है बड़ी जान है और केंद्र सामने टप्पण की कोशिश की है पर केंद्र आ कबड्डी खिडारी ने केंद्र क्लच कहिंदे आ ऐ केंद्र जिहड़ा ना कल कसूती बनी पई है गल कसूती बनी पई है पवैण कहते जाफिया के खाते पा नाजो ना अगली कबड्डी खेड़ मैदान के किताब तो हर एक मिल जाती पर पढ़ना औखा है कि मंजिल भी रब दे देंदा पर खड़ना औखा है कि जो धरती धोंदा असमान से टिकदा नहीं चिर बाला के नाम जग ते बनाउणा नहीं सिखाला के नाम जग ते बनाउणा नहीं सिखाला आ गया मुंडा भीलोवाल पिंड खेड़ मैदान पर मुंडे ने कहते खुच जी है ना वह भर के ना तो हिक दे लाली है हिक दे लाली है तो अंक जड़ा है वह जाफिया के खाते आ गया लाभी आ गया कबड्डी खिडारी जिगर प्रीत कहते जहर आ गया लाभी भीलोवाल वाले सामने ढाडा भाई ढालिया वह कि ढालिया अजैब बाली वाले ढालिया लाभी जे नौजवाना हिक से ढा के बहना ना गल ता बनी जिगर नौजवान है जिगर तो जिगर ही है जिन्हें एक अंक का वाधा कर दिता है अपनी टीम के खातर आ गया कबड्डी खिडारी नौजवान कहते भीलोवाल वाला मुंडा है ऐ मुंडे का कहते जरा स्टाइल है ना बड़ा कहते बखरा जहा सोनू जंपने कनेडा की धरती से कहते बंदे टप टप गल्लां करवाइया पर टब्बर टाचिया काले भलवान जी पर काले भलवान जी नहीं मनते नहीं मनते नहीं मनते नौजवानो किंतु परिंतु नहीं किंतु परिंतु नहीं क्योंकि काला भलवान भी अपने समय के महान खिडारी है काले गीते हुई चविंडा देवी की धरती है पर मुंडा अबवाणा वाला ये आवाणा वाला ज्ञानी कहते आ भी कबड्डी खिडारी बाबा बुढ़ा साहब के नानकों के पिंड लागों आया होया ये जोबण का पेंडू है ये संदीप का पेंडू है जिहड़ा पक्के तौर पर कैलगरी शहर के रहिंदा ये आ कहते ज्ञानी अवाणा वाला जिन्हें एक अंक का वाधा कर दिता है अपनी टीम के खातिर आ गया कबड्डी खिडारी कहते भीलोवाल पिंड का एक कनी दे क्लच लगा होया दूजी दे मैनू लगता पिस्टन है पर आ क्लच ओ क्लच ये आ क्लच ये आ क्लच पर मुंडे ने इंजन होने वाला करता ताड़ी मार दो नौजवानों एक अंक का वाधा कर दिता है टीम के खाते दे विच आ गया कबड्डी खिडारी कहते जिगर प्रीत जार जार दी कबड्डी ते पॉइंट भी कहते जहर के खाते दे विच है यह जहर कहते नौजवान अपनी टीम के खाते दे विच एक अंक का होर वाधा करता होया आ गया कबड्डी खिडारी नौजवान कहते भीलोवाल पिंड का कहते रेडर ने कबड्डी पा दी है एक कनी दे कहते जाफी लगा होया पर पॉइंट जिहड़ा रेडर के खाते दे विच है पॉइंट रेडर के खाते है हाँ जी टाइम हो गया साढ़े बाड़ साहब
पंजाबी मां बोली दे बणजारे ने क्योंकि यूट्यूब के माध्यम राही बड़ा सुनिया भरा नूं बड़ा प्यार है जिंदगी दे परम मित्र ने मेरी दोवां टीमां नूं बेनती है बाबा बुढ़ा साहब कबड्डी क्लब रमदास वर्सस गुरु नानक देव कबड्डी क्लब गुरदासपुर बटाला ये टीमां दोनों खेड मैदान दे विच जल्दी आ जाण जल्दी काल कर जाण ये टीमां दोनों जिहड़ियां के कन्या ढोल वाले वीर जी बेनती है क्योंकि बड़ा आपां ढोल वजा लिया बेनती है कि कन्या कुमारी तो लैके कश्मीर तक वख वख मजहबां दे लोग जिथे वसदे गीता ते कुरान सतकार गुरु ग्रंथ जी का नानक दी बाणी नूं है भले जिथे मंगदे ऐसे सूर वीरां दा हुंदा है जन्म इत्थे देश लई जो फांसियां ते चढ़ के भी हसदे ऐसे नूं तां कहिंदे ने जहान यारा इंडिया के जिथों दे पंजाबी कौडी विच धूड़ां पट्टदे के जिथों दे पंजाबी कौडी विच धूड़ां पट्टदे ਢਿੱਲੋਵਾਲ ਦੇ ਪੁਆਇੰਟ ਨੇ 8 ਤੇ ਜੈਵਾਲੀ ਦੇ 21.5 ਹਾਫ ਟਾਈਮ ਤੋਂ ਬਾਅਦ ਫਿਰ ਗੱਲ ਜਿਹੜੀ ਵੱਖਰੀ ਹੋਣੀ ਹੈ हैलो हाँ जी हाफ टाइम तो बाद जी आ मैच की शुरुआत जी है वो खेड के मैदान जी हो गई है पिंड वाले पासे टीम जी जैवाली की चली गई है। हाँ जी बागे मैं पहला भी आख्या वीर क्योंकि मेरे वीर जेडे खिडारी भी ना एक्शन दे विच नहीं आ वह भी थोड़ा पासे हो जाए क्योंकि मजा नहीं आना है ये सारी उम्र ही आप जरा यूट्यूब के उत्ते इस मैच का आनंद माण सकते हैं पर आनंद ता ही माण सकते हैं जे आप थोड़ा तुर फिर के मेला वेखीए फिर आप वैबसाइट वाले भी कहना उत्थे साढ़े 500 रुपये का बड़ा मान सम्मान गुरजीत बाठ है ਕਹਿੰਦੇ ਜਿਹੜਾ ਹੈ ਉਹ ਢਿੱਲੋਵਾਲ ਦੀ ਟੀਮ ਨੂੰ ਦਿੰਦੇ ਹੋਇਆ ਹੌਸਲਾ ਫਜਾਈ ਹੈ ਇਹਨਾਂ ਗੱਭਰੂਆਂ ਦੀ ਗੁਰਜੀਤ ਬਾਠ ਜੀਆਂ ਦੇ ਵੱਲੋਂ 500 ਦਾ ਵੱਡਾ ਮਾਣ ਸਨਮਾਨ। ਸੋ ਮੇਰੇ ਵੀਰਾਂ ਨੂੰ ਬੇਨਤੀ ਹੈ ਜਿਹੜੇ ਜਿਹੜੇ ਯਾਰ ਵਾਧੂ ਬੰਦੇ ਆਣਾ ਭਾਜੀ ਅਗਲਾ ਮੈਚ ਆਪਾਂ ਚਾਲੂ ਤਾਂ ਕਰਵਾਉਣਾ ਜਿਹੜੇ ਵਾਧੂ ਬੰਦੇ ਪਰ ਸਾਹਮਣੇ ਆ ਗੁੱਟ ਦਾ ਨਾਪ ਮੈਨੂੰ ਲੱਗਦਾ ਇਹ ਮਿਣਨੂੰ ਫਿਰਦਾ ਇਹ ਆ ਲੱਭੀ ਨੌਜਵਾਨ। ਸੋ ਬੇਨਤੀ ਆ ਸਾਡੇ ਆਪਣੇ ਖਿਡਾਰੀਆਂ ਨੂੰ ਸਾਰੀ ਦੁਨੀਆ ਪਿੱਛੇ ਮੈਚ ਵੇਖ ਰਹੀ ਥੋੜਾ ਇਕੱਠੇ ਹੋ ਜਾਈਏ ਅਜੇ ਲਾਗੇ ਹੋ ਜਾਓ ਯਾਰ ਪਿੱਛੇ ਹੋ ਜਾਓ ਇੱਧਰ ਨਾਲ ਤੁਸੀਂ ਨਾਲ ਆਓ ਇੱਧਰ ਨਾਲ ਆ ਜਾਓ ਬਾਕੀ ਜਿਹੜੇ ਲੱਕੜੀ ਸਾਰੇ ਬਾਹਰ ਆ ਜਾਓ ਮੈਂ ਵੀ ਜਾਂਦਾ ਬਾਹਰ ਆ ਜਾਓ ਇੱਕ ਤਾਂ ਪਾਣੀ ਪੀਣ ਵਾਲਾ ਅੰਦਰ ਰਵੇ ਤੇ ਬਾਕੀ ਸਾਰੇ ਮੇਰੇ ਵੀਰ ਉੱਥੇ ਬਾਹਰ ਆ ਜਾਓ ਕਿਉਂਕਿ ਵੇਖਣ ਦੇ ਵਿੱਚ ਪ੍ਰੋਬਲਮ ਹੋ ਰਹੀ ਆ ਆਪਣੇ ਪਿੰਡ ਦਾ ਮੈਚ ਆ ਇੱਧਰ ਚੱਕੇ ਨੇ ਭਰ ਲਿਆ ਕਲਾਵਾ ਪੱਲੇ ਉਹ ਚੱਕਿਆ ਕਰਤਾ ਇਕੱਠਾ ਜਗੇ ਨੇ ਜ਼ੋਰਦਾਰ ਤਾੜੀਆਂ। ਸੋ ਹੌਸਲਾ ਫਜਾਈ ਦੀ ਲੋੜ ਆ ਖਿਡਾਰੀ ਕੋਈ ਵੀ ਵਾਹ ਵੀ ਵਾਹ ਵਾਹ ਵੀ ਵਾਹ ਹਾਂਜੀ ਰੈਫਰੀ ਸਾਹਿਬ ਕੀ ਆ
ਮੜਾ ਜਿਹਾ ਚੈੱਕ ਕਰ ਲਿਆ ਕਰੋ ਕਿਹਦਾ ਵਾ ਪੁਆਇੰਟ ਜਾਫੀ ਦਾ ਓਕੇ ਓਕੇ ਸੋ ਅਗਲੀਆਂ ਟੀਮਾਂ ਬਿਲਕੁਲ ਰੈਡੀ ਹੋ ਜਾਣ ਜਿੱਥੇ ਹੀ ਆਵਾਜ਼ ਸੁਣਦੀਆਂ ਦਵਦਾ ਗਰਾਊਂਡ ਦੇ ਵਿੱਚ ਪਹੁੰਚ ਜਾਣ ਅਗਲੀਆਂ ਟੀਮਾਂ 5 ਮਿੰਟ ਤੱਕ ਗਰਾਊਂਡ ਦੇ ਵਿੱਚ ਆ ਜਾਣ ਕਿਉਂਕਿ ਵੱਡਾ ਮੈਚ ਟਾਈਮ ਕਾਫੀ ਹੋ ਚੁੱਕਾ ਸੋ ਜੈ ਵਾਲੀ ਦਾ ਜੱਗਾ ਜੱਗਾ ਓਹੋ ਰੈਫਰੀ ਸਾਹਿਬ ਤੁਸੀਂ ਤੇ ਗਾੜੀ ਕਾਂਧੀ ਕਰਤੀ ਆ ਇੱਧਰ ਸਾਈਡ ਤੇ ਹੋ ਜਾਓ ਕੋਈ ਗੱਲ ਨਹੀਂ ਆ ਇੱਥੋਂ ਹੀ ਹੋਈ ਜਾਣਾ ਸਾਰਾ ਕੰਮ ਫੜ ਲੈਣਾ ਸੀ ਉਹਨੇ ਫਾਰਮ ਚ ਹੀ ਚਲੋ ਕੋਈ ਗੱਲ ਨਹੀਂ ਸੋ ਪੀਲੋਵਾਲ ਦਾ ਰੇਡਰ ਬਹੁਤ ਹੀ ਤੇਜ਼ ਤਰਾਰ ਜ਼ੋਰਦਾਰ ਤਾੜੀਆਂ ਪੀਲੋਵਾਲ ਦੀ ਟੀਮ ਲਈ ਪੁਆਇੰਟ ਜੋੜਦਾ ਰੇਡਰ ਸੋ ਇੱਕ ਵਾਰੀ ਜ਼ੋਰਦਾਰ ਤਾੜੀ ਮਾਰਦਿਆਂ ਕਰੋ ਪਿੰਡ ਦੀ ਹੌਸਲਾ ਬਚਾਈ ਹੁੰਦੀ ਹੈ ਸੋ ਬਹੁਤ ਵਧੀਆ ਪਰਾਲਾ ਜਿੰਨੇ ਵੀਰ ਖੇਡ ਰਹੇ ਆ ਨਸ਼ਿਆਂ ਤੋਂ ਦੂਰ ਆ ਬਹੁਤ ਵੱਡੀ ਗੱਲ ਆ ਇੱਧਰ ਸੰਗਰਾਮ ਨੇ ਭਰ ਲਿਆ ਕਲਾਵਾ ਜਿਗਰ ਨੂੰ ਬਸ ਬਸ ਬਹੁਤ ਆ ਬਸ ਬਸ ਓਕੇ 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 ਰੈਫਰੀ ਸਾਹਿਬ ਸੀਟੀ ਮਾਰ ਦੋ ਉਹ ਸੰਗਰਾਮ ਜਾਣ ਦੇ ਬਹੁਤ ਆ ਮੈਨੂੰ ਨੀ ਇਹਦੇ ਬਾਰੇ ਪਤਾ ਇਹਨਾਂ ਨੂੰ ਬਹੁਤ ਵਧੀਆ ਇੱਕ ਵਾਰੀ ਜ਼ੋਰਦਾਰ ਤਾੜੀਆਂ ਸੋ ਇਸੇ ਤਰ੍ਹਾਂ ਖਿਡਾਰੀ ਬਣਦੇ ਆ ਸੋ ਬਹੁਤ ਵਧੀਆ ਜਿਹੜਾ ਮੈਚ ਹੋ ਰਿਹਾ ਇੱਧਰ ਹੀਰਾ ਸਿੰਘ ਸਰਪੰਚ ਕਿਆ ਬਾਤ ਆ ਮਾਣ ਸਨਮਾਨ ਕਰਦੇ ਹੋਏ ਖਿਡਾਰੀਆਂ ਦਾ ਇੱਧਰ ਜੈਵਲੀ ਦਾ ਖਿਡਾਰੀ ਜੱਫਾ ਲਾਉਂਦਾ ਆ ਕਲਾਵਾ ਭਰਿਆ ਪਰ ਇੱਧਰ ਕਲੱਚ ਨੇ ਕਲੱਚ ਪੂਰਾ ਮਾਰਿਆ ਵਾ ਪਰ ਧੂ ਕੇ ਖੜਦਾ ਆ ਪਾਲੇ ਦੇ ਵਿੱਚ ਮਾਰਦੇ ਯਾਰ ਚਲੋ ਨਾਲ ਹੀ ਬ੍ਰੇਕ ਲਾਤੀ ਬੜੀ ਬੜੀ ਆ ਕੋਈ ਨੀ ਓਕੇ ਆ ਠੀਕ ਆ ਹਾਂਜੀ ਲਿਖ ਲਓ ਲਿਖ ਲਓ ਸੋ ਅਗਲਾ ਮੈਚ ਵੱਡਾ ਮੈਚ ਬਾਬਾ ਬੁੱਢਾ ਸਾਹਿਬ ਕਲੱਬ ਸੋ ਦੋਨਾਂ ਟੀਮਾਂ ਨੂੰ ਬੇਨਤੀ ਆ ਕਿ ਗਰਾਊਂਡ ਦੇ ਵਿੱਚ ਆ ਜਾਣਾ ਕਿਉਂਕਿ ਟਾਈਮ ਕਾਫੀ ਹੋ ਚੁੱਕਾ ਇੱਧਰ ਸੰਗਰਾਮ ਨੇ ਕਲਾਵਾ ਭਰਿਆ ਸੰਗਰਾਮ ਪਰ ਰੇਡਰ ਆਪਣੇ ਪਾਲੇ ਵਿੱਚ ਜਾਂਦਾ ਆ ਬਹੁਤ ਹੀ ਵਧੀਆ ਅਜੇ ਤੱਕ ਕੋਈ ਵੀ ਜੱਫਾ ਨਹੀਂ ਲੱਗਾ ਇਸ ਰੇਡਰ ਨੂੰ ਇੱਧਰ ਉੱਡਣਾ ਸੱਪ ਲੰਮੀ ਦੌੜ ਵਾਹ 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 ਦੂਜੇ ਖਿਡਾਰੀ ਸਾਈਡ ਤੇ ਹੋ ਜਾਓ ਯਾਰ ਤੁਸੀਂ ਤੇ ਘੇਰਾ ਪਾਇਆ ਨੂੰ ਬਹੁਤ ਵਧੀਆ ਜੱਫਾ ਡਬਲ ਟੱਚ ਸੋ ਪੁਆਇੰਟ ਪਿੰਡ ਭੀਲੋਵਾਲ ਦਾ ਸੋ ਟਾਈਮ ਨਾਲ ਵਿਸਲ ਕਰ ਦਿਆ ਕਰੋ ਸੋ ਦੂਜੇ ਖਿਡਾਰੀ ਸਾਈਡ ਤੇ ਹੋ ਜਾ ਕਰੋ ਬਾਕੀ ਖਿਡਾਰੀ ਜਿਹੜੇ ਆ ਜਦੋਂ ਰੇਡਰ ਭੱਜਦਾ ਵਾ ਸਾਈਡ ਤੇ ਹੋ ਜਾ ਕਰੋ ਪਲੀਜ਼ ਕਿਉਂਕਿ ਇਦਾਂ ਸੱਟ ਲੱਗ ਸਕਦੀ ਹੈ ਕਿਸੇ ਨੂੰ ਵੀ ਸੋ ਇੱਧਰ ਜਿਗਰ ਪੁਆਇੰਟ ਲੈ ਕੇ ਆਪਣੇ ਪਾਲੇ ਦੇ ਵਿੱਚ ਆਉਂਦਾ ਹੋਇਆ ਸੋ ਇੱਕ ਇੱਕ ਵੱਡੀ ਆ ਠੀਕ ਆ ਲਾਸਟ ਕਿਉਂਕਿ ਇਸ ਤੋਂ ਬਾਅਦ ਦੂਜਾ ਮੈਚ ਵੀ ਹੋਣਾ ਲਾਸਟ ਕਬੱਡੀ ਸੋ ਬਹੁਤ ਵਧੀਆ ਖੇਡੇ ਆ ਦੋਨਾਂ ਟੀਮਾਂ ਦੇ ਖਿਡਾਰੀ ਗੱਲ ਹਾਰ ਜਿੱਤ ਦੀ ਨਹੀਂ ਹੁੰਦੀ ਗੱਲ ਹੁੰਦੀ ਹੈ ਇੱਕ ਜਜ਼ਬੇ ਦੀ ਬਹੁਤ ਹੀ ਵਧੀਆ ਪਰਾਲਾ ਇੰਨੀ ਗਰਮੀ ਦੇ ਵਿੱਚ ਇਹ ਜਿਹੜੇ ਖਿਡਾਰੀ ਆ ਆਪਣੀ ਖੇਡ ਦਾ ਜ਼ੋਰ ਵਿਖਾ ਕੇ ਦਰਸ਼ਕਾਂ ਦਾ ਭਰਪੂਰ ਮਨੋਰੰਜਨ ਕਰ ਰਹੇ ਆ ਸੋ ਐਪਰੀਸ਼ੀਏਟ ਆ ਦੋਨਾਂ ਟੀਮਾਂ ਦੇ ਖਿਡਾਰੀ ਸਤਿਕਾਰਯੋਗ ਆ ਇਹ ਖੇਡਾਂ ਪ੍ਰੇਮ ਪਿਆਰ ਵਧਾਉਂਦੀਆਂ ਆਪਸੀ ਜਿਹੜਾ ਪਿਆਰ ਆ ਸੋ ਬਹੁਤ ਵਧੀਆ ਮੈਚ ਹੋਇਆ ਪਿੰਡ ਭੀਲੋਵਾਲ ਦੇ ਖਿਡਾਰੀ ਵੀ ਜਿਹੜੇ ਉੱਭਰਦੇ ਖਿਡਾਰੀ ਆ ਜੇ ਨਵੀਂ ਟੀਮ ਆ ਪਰ ਬਹੁਤ ਵਧੀਆ ਇਹਨਾਂ ਨੇ ਵੀ ਆਪਣੀ ਕਾਰਜਕਾਰੀ ਜਿਹੜੀ ਦਿਖਾਈ ਆ ਇੱਧਰ ਸੰਗਰਾਮ ਸੰਗਰਾਮ ਜੇ ਜਿਗਰ ਨੂੰ ਫੜ ਲੈਂਦੇ 100 ਰੁਪਈਆ ਮੇਰੇ ਵੱਲ ਹੋਣੇ ਹੀ ਨਗਦ ਫੜਲਾ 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 ਨਹੀਂ ਚਲੋ ਕੋਈ ਗੱਲ ਨੀ ਸੋ ਇਹਦੇ ਨਾਲ ਹੀ ਅੱਜ ਦਾ ਜਿਹੜਾ ਮੈਚ ਆ ਸਮਾਪਤ ਆ ਸੋ ਬਹੁਤ ਵਧੀਆ ਜਿਹੜਾ ਮੈਚ ਹੋਇਆ ਜੂਨੀਅਰ ਟੀਮ ਦਾ ਉੱਭਰਦੇ ਖਿਡਾਰੀ ਸੋ ਅਗਲਾ ਜਿਹੜਾ ਮੈਚ ਆ ਬਾਬਾ ਬੁੱਢਾ ਸਾਹਿਬ ਕਲੱਬ ਤੇ
सो बटाले दीआं टीमां दे विच इह जिहड़ा मैच आ इह हुण हुण जा रिहा सो किसे ने जाणा नहीं अजे वड्डा मैच बाकी आ सो अमृतपाल सिंह बाठ कनेडा तो 10,000 रुपया स्पैशली इस मैच लई वीर ने भेजिया सरदार गुरचैन सिंह स्वर्गवासी सरदार गुरचैन सिंह दे पोतरा अमृतपाल सिंह बाठ हुण मैं बेनती करदा अपने पिंड वाले जिन्ने भी खिडारी आ इह सारे ही आपां बाहर चल जाइए हुण गिणती दे बंदे ही विच रहिण बाकी सारे बाहर चल जाओ क्योंकि वड्डा मैच आ किसी नूं वेखण दे विच कोई तकलीफ ना आवे अपने पिंड दा मैच आ ते इक पाणी वाला ते इक नंबर वाला सो टाइम वाला इन्ने वीर विच रहिण ते बाकी आपां सारे बंदे बाहर मैच दा आनंद माणीए बाहरों भी आउंदा ही दिखदा वा नज़र सारिआं दी तेज आ कोई गल नहीं हांजी हांजी पीलोवाल वर्सस जैब वाली दे विच जिहड़ा मैच खेडिया गया 12 अंकने पीलोवाल ते 30.5 अंकने अजैब वाली दी टीम दे सो दर्शक वीरो जे मैच वधिया लग्गिया इक वारी जोरदार ताड़ी मार दिओ और मेरी बेनती आ कोई वाधू बंदा हुण ग्राउंड दे विच ना रहे इह खास करके प्रबंधकां दे वल्लों बेनती है क्योंकि एक साइड जिहड़ी टीम होवेगी पिंड वाली साइड टीम है ਉਹ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਬਟਾਲਾ ਦੇ ਨਾਲ ਕਲੱਬ ਰਮਦਾਸ ਬਾਬਾ ਜੀ ਦੇ ਨਾਨਕਿਆਂ ਦਾ ਪਿੰਡ ਹੈ ਔਰ ਕਹਿੰਦੇ ਉੱਥੋਂ ਟੀਮ ਚੱਲ ਕੇ ਆਈ ਹੋਈ ਹੈ ਉਹ ਗਏ ਔਰ ਹਾਂਜੀ ਔਰ ਕਹਿੰਦੇ ਅੱਜ ਧੰਨ ਧੰਨ ਬਾਬਾ ਕਾਨ ਦਾਸ ਜੀਆਂ ਨੂੰ ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਉਹ ਸਲਾਨਾ ਜੋੜ ਮੇਲੇ ਤੇ ਯਾਦ ਕੀਤਾ ਜਾ ਰਿਹਾ ਤੇ ਸਾਡੇ ਭਰਾਵਾਂ ਦੀ ਸੋਚ ਸੀ ਪ੍ਰਬੰਧਕ ਕਮੇਟੀ ਦੀ ਸੋਚ ਸੀ ਮੁੰਡੇ ਬਾਠਾਂ ਵਾਲੇ ਦੀ ਔਰ ਕਹਿੰਦੇ ਸਾਰੇ ਪਿੰਡ ਦੇ ਸਹਿਯੋਗੀ ਸੱਜਣਾ ਦੀ ਸੋਚ ਸੀ ਕਿ ਆਪਾਂ ਜਿਹੜਾ ਮੈਚ ਜਿਹੜੇ ਹੈ ਉਹ ਕਬੱਡੀ ਦੇ ਸ਼ੋਅ ਮੈਚ ਕਰਵਾਉਣੇ ਆ ਬਾੜ ਸਾਹਿਬ ਕਿਉਂਕਿ ਸਮਾਂ ਹੈ ਕਿਉਂਕਿ ਪੰਜਾਬ ਜਿਹੜੇ ਹਾਲਾਤਾਂ ਦੇ ਵਿੱਚ ਗੁਜ਼ਰ ਰਹਿਣਾ ਤੇ ਜਿਹੜੇ ਮੈਚ ਹੈ ਇਹ ਜੱਗ ਜਾਹਰ ਹੁੰਦੇ ਨੇ ਪੰਜਾਬ ਦੀ ਜਵਾਨੀ ਨੂੰ ਪੰਜਾਬ ਦੀ ਕਿਰਸਾਨੀ ਨੂੰ ਕਿਉਂਕਿ ਸਮੇਂ ਸਮੇਂ ਇਹ ਸਾਡੇ ਭਰਾ ਪਰਾਲੇ ਕਰਦੇ ਨੇ ਔਰ ਕਹਿੰਦੇ ਲੈਂਡ ਅਪ ਹੋ ਜਾਣ ਸਾਰੇ ਮੇਰੇ ਭਰਾ ਜਿਹੜੇ ਲੈਂਡ ਅਪ ਹੋ ਜਾਣ ਅਗਲੀ ਗੱਲ ਬਾਠ ਵੀਰ ਸੋ ਸਪੈਸ਼ਲੀ ਧੰਨਵਾਦ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਨਾਲ ਸਮੂਹ ਪੰਚਾਇਤ ਮੈਂਬਰ ਜਿੰਨੇ ਵੀ ਸਾਡੇ ਪੰਚਾਇਤ ਮੈਂਬਰ ਆ ਪਿੰਡ ਭੀਲੋਵਾਲ ਨਗਰ ਦੇ ਸਾਰੇ ਪੰਚਾਇਤ ਮੈਂਬਰ ਸੋ ਸਾਰਿਆਂ ਦਾ ਇੱਥੇ ਧੰਨਵਾਦ ਆ ਸਪੈਸ਼ਲੀ ਮੇਲਾ ਕਮੇਟੀ ਪ੍ਰਬੰਧਕ ਕਮੇਟੀ ਜਿਨ੍ਹਾਂ ਵੱਲੋਂ 3 ਮੈਚ ਕਰਵਾਏ ਗਏ ਆ ਲਗਭਗ 50,000 ਦਾ ਜਿਹੜਾ ਖਰਚਾ ਸੀ ਸੋ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ ਉਹਦੇ ਵਿੱਚ 10,000 ਰੁਪਇਆ ਕਬੱਡੀ ਲਈ ਸਪੈਸ਼ਲੀ ਅਮਰਤਰਾਜ ਸਿੰਘ ਬਾਠ ਉਹਦੇ ਵੱਲੋਂ ਭੇਜਿਆ ਗਿਆ ਬਾਕੀ ਸਾਰਾ ਜਿਹੜਾ ਖਰਚਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ ਕਰੀ ਜ਼ੋਰਦਾਰ ਤਾੜੀ ਸਵੇਰ ਤੋਂ ਲੰਗਰ ਵੀ ਤੁਹਾਨੂੰ ਪਤਾ ਵੀ ਵਿਆਹ ਵਾਂਗੂ ਚੱਲਣ ਡੇ ਆ ਜਿੰਨੇ ਪਕਵਾਨ ਵਿਆਹਾਂ 'ਚ ਹੁੰਦੇ ਉਨੇ ਲੰਗਰ ਹੀ ਚੱਲਦੇ ਆ ਪਿੰਡ ਭੀਲੋਵਾਲ ਦੇ ਇਹ ਵੀ ਇੱਕ ਰਿਕਾਰਡ ਆ ਸੋ ਮੈਂ ਸਾਰੇ ਪਿੰਡ ਨੂੰ ਵਧਾਈ ਦੇਣਾ ਚਾਹੁੰਦਾ ਤੇ ਮੈਂ ਬੇਨਤੀ ਕਰਦਾ ਸਾਰੇ ਸਤਿਕਾਰਯੋਗ ਸਾਰੇ ਜਿਹੜੇ ਸਾਡੇ ਸਤਿਕਾਰਯੋਗ ਮੇਲਾ ਪ੍ਰਬੰਧਕ ਕਮੇਟੀ ਨਾਲ ਮੈਂਬਰ ਸਾਹਿਬਾਨ ਜਿਹੜੇ ਆ ਜਾਓ ਸਾਰੇ ਆ ਜਾਓ ਸੋ ਮੈਂ ਕਿਸੇ ਦਾ ਸਪੈਸ਼ਲੀ ਨਾਂ ਨਹੀਂ ਬੋਲਣਾ ਚਾਹੁੰਦਾ ਕਿਉਂਕਿ ਸਾਰੇ ਸਤਿਕਾਰਯੋਗ ਆ ਸੋ ਮੇਲਾ ਕਮੇਟੀ ਸਾਡੀ ਜਿਹੜੀ ਸਮੂਹ ਪੰਚਾਇਤ ਆ ਸੋ ਸਾਰੇ ਮੈਂਬਰ ਸਾਹਿਬਾਨ ਸੋ ਲਾਈਨ ਅਪ ਹੋ ਜਾਓ ਭਾਜੀ ਕਿਉਂਕਿ ਇੰਟਰੋਡਕਸ਼ਨ ਜਿਹੜਾ ਆਸ਼ੀਰਵਾਦ ਮੇਲਾ ਕਮੇਟੀ ਵੱਲੋਂ ਕਿਉਂਕਿ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਉਪਰਾਲਾ ਕੀਤਾ ਗਿਆ ਖੇਡਾਂ ਕਰਾਉਣੀਆਂ ਕੋਈ ਆਮ ਗੱਲ ਨਹੀਂ ਬਹੁਤ ਵੱਡੀ ਗੱਲ ਆ ਸੋ ਇਸੇ ਤਰ੍ਹਾਂ ਆਉਂਦੇ ਸਮੇਂ ਦੇ ਵਿੱਚ ਵੀ ਕਮੇਟੀ ਵੱਲੋਂ ਇਸੇ ਤਰ੍ਹਾਂ ਪ੍ਰੋਗਰਾਮ ਇਹ ਕਰਵਾਇਆ ਜਾਊਗਾ ਤੇ ਆਸ ਕਰਦੇ ਹਾਂ ਕਿ ਨਗਰ ਵੀ ਇੱਦਾਂ ਹੀ ਵੱਧ ਚੜ੍ਹ ਕੇ ਸਪੋਰਟ ਕਰੇ ਕਿਉਂਕਿ ਲੰਗਰਾਂ ਦੇ ਵਿੱਚ ਵੀ NRI ਵੀਰਾਂ ਨੇ 10-10 15-15, 20-20 ਹਜ਼ਾਰ ਦਾ ਜਿਹੜਾ ਉਹ ਮਾਣ ਭੇਜਿਆ ਬਾਹਰੋਂ ਸੋ ਉਹਨਾਂ ਸਾਰੇ ਸੱਜਣਾਂ ਦਾ ਵੀ ਸਪੈਸ਼ਲੀ ਜਿਹੜਾ ਅਸੀਂ ਧੰਨਵਾਦ ਕਰਦੇ ਹਾਂ ਹਾਂਜੀ ਸੋ ਇੱਧਰ ਦੀ ਆ ਜਾਓ ਸੋ ਸਮੂਹ ਸਾਡੇ ਸਤਿਕਾਰਯੋਗ ਪੰਚਾਇਤ ਮੈਂਬਰ ਮੇਲਾ ਕਮੇਟੀ ਸੋ ਸਾਰੇ ਆਸ਼ੀਰਵਾਦ ਦਿੰਦੇ ਹੋਏ ਸੋ ਜਿਹੜੀ ਇਹ ਪ੍ਰੇਮ ਦੀ ਭਾਵਨਾ ਵਾ ਇਹਨੂੰ ਬਰਕਰਾਰ ਰੱਖਦੇ ਹੋਏ ਬਹੁਤ ਵਧੀਆ ਸਹਿਯੋਗ ਪੂਰੇ ਪਿੰਡ ਵੱਲੋਂ ਦਿੱਤਾ ਜਾ ਰਿਹਾ ਹਾਂਜੀ ਹਾਂਜੀ ਆ ਜਾਓ ਸੋ ਬਟਾਲਾ ਕਲੱਬ ਅਤੇ ਬਾਬਾ ਬੁੱਢਾ ਸਾਹਿਬ ਕਲੱਬ
ਦੋਨਾਂ ਟੀਮਾਂ ਦੇ ਵਿੱਚ ਇਹ ਜਿਹੜਾ ਮੈਚ ਹੋ ਰਿਹਾ ਸੋ ਵੱਡਾ ਮੈਚ ਆ ਤੇ ਬੜੇ ਪਿਆਰ ਦੇ ਨਾਲ ਆਪਾਂ ਇਹਦਾ ਆਨੰਦ ਮਾਣਨਾ ਤੇ ਜਿਹੜੇ ਮੈਫਰੀ ਸਹਿਬਾਨ ਆ ਅੱਜ ਦੇ ਜਿਹੜੇ ਜੱਜ ਆ ਹਾਂਜੀ ਹਾਂਜੀ ਖਿਡਾਰੀਆਂ ਨੂੰ ਬੇਨਤੀ ਇੱਕ ਫੋਟੋ ਕਰਾ ਲਓ ਆ ਜਾਓ ਅੱਗੇ ਆ ਜਾਓ ਇੱਕੋ ਮਿੰਟ ਲਈ ਆ ਜਾਓ ਰੈਫਰੀ ਸਾਹਿਬ ਤੁਸੀਂ ਵੀ ਆ ਜਾਓ ਆ ਜਾਓ ਆ ਜਾਓ ਮਿੰਟ ਹੀ ਲਓ ਆ ਜਾਓ ਆ ਜਾਓ ਸੋ ਟਾਈਮ ਦੀ ਕਮੀ ਆ ਜਾਓ ਆ ਜਾਓ ਅੱਗੇ ਆ ਜਾਓ ਅੱਗੇ ਬੈਠ ਇੱਥੇ ਖਲੋਤੇ ਰਹੋ ਇੱਧਰ ਇੱਧਰ ਆ ਜਾਓ ਆ ਜਾਓ ਆ ਜਾਓ ਅੱਗੇ ਆ ਜਾਓ ਬਾਈ ਸੋ ਸਾਰੇ ਖਿਡਾਰੀ ਸੋ ਬਾਕੀ ਜਿਹੜੇ ਜਿੰਨੇ ਵੀ ਵੀਰ ਆ ਸਾਰੇ ਗਰਾਊਂਡ ਚੋਂ ਥੋੜਾ ਜਿਹਾ ਸੋ ਪਾਣੀ ਵਾਲੇ ਵੀਰ ਨੂੰ ਬੇਨਤੀ ਆ ਕਿ ਪਾਣੀ ਜ਼ਰੂਰ ਗਰਾਊਂਡ 'ਚ ਪਹੁੰਚਾਉਣ ਕਿਉਂਕਿ ਪਾਣੀ ਦੀ ਜ਼ੋਰਦਾਰ ਲੋੜ ਕਾਲੇ ਇੱਕ ਪੇਟੀ ਦੂਜੀ ਲਿਆਉਂਦੇ ਮਿਨਰਲ ਵਾਟਰ ਦੀ ਸਗੋਂ ਠੀਕ ਆ ਉਹ ਮੋਟਰ ਚੱਲਣ ਡੀ ਆ ਫਿਰ ਮੋਟਰ ਚੱਲਣ ਡੀ ਆ ਪਾਣੀ ਦੀ ਸੇਵਾ ਚੁੱਕ ਲਓ ਕੋਈ ਮੇਰਾ ਵੀਰ ਇਹ ਵੀ ਵੱਡੀ ਸੇਵਾ ਹਾਂਜੀ ਚਲੋ ਜੀ ਟਾਸ ਕਿੰਨੇ ਜਿੱਤੀ ਟਾਸ ਹਾਂਜੀ ਪਹਿਲੀ ਰੇਡ ਕਿੱਧਰ ਦੀ ਬਾਬਾ ਬੁੱਢਾ ਸਾਹਿਬ ਦੀ ਪਹਿਲੀ ਰੇਡ ਆ ਸੋ ਖਿਡਾਰੀ ਬਿਲਕੁਲ ਰੈਡੀ ਰਹਿਣ ਭਾਜੀ ਆ ਜਾਓ ਹੁਣ ਹਨੇਰਾ ਹੀ ਹੋਣ ਡਿਆ ਵਾ ਸੋ ਪਹਿਲੀ ਰੇਡ ਬਾਬਾ ਬੁੱਢਾ ਸਾਹਿਬ ਕਲੱਬ ਸੋ ਰੇਡਰ ਬਿਲਕੁਲ ਤਿਆਰ ਹਾਂਜੀ ਜਲਦ ਜਿਹੜੀ ਹੈ ਉਹ ਹੁਣ ਮੈਚ ਦੀ ਜਿਹੜੀ ਸ਼ੁਰੂਆਤ ਹੋਵੇਗੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਬਟਾਲਾ ਕਿ ਬਾਬਾ ਨਾਨਕ ਗਿਆ ਸੀ ਜਦ ਵਿਆਹੁਣ ਬਟਾਲੇ ਕਿ ਘੇਰਾ ਕੱਤਿਆ ਸਾਲੀਆਂ ਸੀ ਆਣ ਬਚਾਲੇ ਕਿ ਕਹਿਣ ਸਾਲੀਆਂ ਬਾਬੇ ਨੂੰ ਇਸ ਕੰਧ ਨੇ ਢਹਿ ਜਾਣਾ ਤੇ ਬਾਬਾ ਜੀ ਕਹਿਣ ਲੱਗੇ ਇਸ ਕੰਧ ਨੇ ਤਾਂ ਜੁਗਾ ਜੁਗਾਂ ਤੱਕ ਰਹਿ ਜਾਣਾ ਜਿਹੜੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਦਿਲੋਂ ਪਿਆਰ ਕਰਦੇ ਤਾੜੀ ਮਾਰ ਦਿਓ ਕਿਉਂਕਿ ਵਿਆਹ ਪੂਰਬਾਦ ਹੈ ਤੇ ਕਹਿੰਦੇ ਟੀਮ ਵੀ ਬਾਬਾ ਜੀ ਦੇ ਨਾਂ ਤੇ ਬਣੀ ਹੋਈ ਹੈ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਬਟਾਲਾ ਗੁਰਦਾਸਪੁਰ ਤੋਂ ਟੀਮ ਜਿਹੜੀ ਹੈ ਮੁੰਡੇ ਖੇਡਦੇ ਹੈ ਅਕੈਡਮੀ ਦੇ ਵਿੱਚ ਔਰ ਦੂਜੇ ਪਾਸੇ ਜਿਹੜੀ ਟੀਮ ਹੈ ਉਹ ਕਹਿੰਦੇ ਬਾਬੇ ਬੁੱਢੇ ਸਾਹਿਬ ਦੀ ਧਰਤੀ ਰਮਦਾਸ ਤੋਂ ਆਈ ਹੋਈ ਹੈ ਕਿ ਨਾਮ ਵਿੱਚ ਰੰਗੇ ਰਹਿੰਦੇ ਪੂਰਨ ਬ੍ਰਹਮ ਗਿਆਨੀ ਜੀ ਸੰਗਤ ਜੀ ਬਾਬਾ ਬੁੱਢਾ ਪੁੱਤਰਾਂ ਦਾ ਦਾਨੀ ਜੀ ਤੁਹਾਡੇ ਕਹਿੰਦੇ ਏਰੀਏ ਨੂੰ ਮਾਣ ਹੈ ਕੱਥੂ ਨੰਗਲ ਨੂੰ ਮਾਣ ਹੈ ਔਰ ਬਾਬਾ ਜੀ ਦਾ ਜਨਮ ਸਥਾਨ ਜਿਹੜਾ ਨਗਰ ਹੈ ਔਰ ਕਹਿੰਦੇ ਮਣਿਆਂ ਦੀ ਅੱਜ ਡਾਂਗ ਖੜਕਣੀ ਹੈ ਪੂਰੀ ਕਹਿੰਦੇ ਭਿੱਲੋਵਾਲ ਦੀ ਪਿੰਡ ਦੀ ਧਰਤੀ ਹੈ ਤੇ ਕਹਿੰਦੇ ਗੱਲਾਂ ਬਾੜ ਸਾਹਿਬ ਹੁਣ ਵੱਡੀਆਂ ਹੋਣੀਆਂ ਕਿਉਂਕਿ ਮੁੰਡਿਆਂ ਦੀ ਉਮਰ ਛੋਟੀ ਹੈ ਪਰ ਗੱਲ ਕਹਿੰਦੇ ਵੱਡੀ ਕਰਨੀ ਆ ਖੇਡ ਦੇ ਮੈਦਾਨ ਦੇ ਵਿੱਚ ਆ ਗਿਆ ਮੁੰਡਾ ਪਹਿਲੀ ਕਬੱਡੀ ਪਾਉਣ ਦੇ ਲਈ ਮੁੰਡਿਆਂ ਇੱਕ ਵਾਰੀ ਤਾੜੀ ਮਾਰ ਦਿਓ ਪਤਾ ਲੱਗ ਜੇ ਬਾਬੋ ਬਾਲ ਦੇ ਵਿੱਚ ਕਿ ਭਿੱਲੋਵਾਲ ਦੇ ਵਿੱਚ ਹੋ ਕੀ ਰਿਹਾ ਮੁੰਡਾ ਕਹਿੰਦੇ ਜੰਡਿਆਲੇ ਗੁਰੂ ਏਰੀਏ ਦਾ ਕਹਿੰਦੇ ਆ ਸੋਹਣਾ ਧੀਰੇ ਕੋਟ ਪਿੰਡ ਵਾਲਾ ਕਹਿੰਦੇ ਨੌਜਵਾਨ ਨੇ ਜਿਹਨੇ ਕਬੱਡੀ ਪਾ ਦਿੱਤੀ ਆ ਤੇ ਆ ਕਬੱਡੀ ਖਿਡਾਰੀ ਸਿੱਖ ਸਰਦਾਰ ਨੇ ਕਹਿੰਦੇ ਤਗੜਾ ਜੱਫਾ ਲਾ ਦਿੱਤਾ ਤਾੜੀ ਮਾਰ ਦਿਓ ਨੌਜਵਾਨੋ ਇੱਕ ਅੰਕ ਦਾ ਵਾਧਾ ਕਰ ਦਿੱਤਾ ਹੈ ਮੁੰਡੇ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਇੱਕ ਅੰਕ ਦਾ ਵਾਧਾ ਕਰ ਦਿੱਤਾ ਆ ਗਿਆ ਕਬੱਡੀ ਖਿਡਾਰੀ ਅਰਸ਼ ਰਤਨ ਛਤਲੇ ਵਾਲਾ ਉੱਥੇ ਸਾਡੇ ਭਰਾ ਦਾ ਵੱਡਾ ਧੰਨਵਾਦ ਹੈ ਅੰਮ੍ਰਿਤ ਬਾਠ ਕੈਨੇਡਾ ਦਾ ਕਹਿੰਦੇ ਵੱਡਾ ਸਹਿਯੋਗ ਹੈ ਤੇ ਕਾਲੇ ਦੇ ਵਰਿੰਦਰ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਅੱਜ ਕਹਿੰਦੇ ਪੂਰੀ ਪ੍ਰਬੰਧਕ ਕਮੇਟੀ ਦੇ ਨਾਲ ਔਰ ਸਾਹਮਣੇ ਕਹਿੰਦੇ ਜੱਗਾ ਕਿ ਧਾਵੇ ਉਹ ਲੁਧਿਆਣੇ ਸਟੇਸ਼ਨ ਤੇ ਬਾਪੂ ਬੁਰੀ ਨੂੰ ਘਸੀਟੀ ਜਾਵੇ ਤਾੜੀ ਮਾਰ ਦਿਓ ਨੌਜਵਾਨੋ ਤਾੜੀ ਮਾਰ ਦਿਓ ਇੱਕ ਅੰਕ ਦਾ ਵਾਧਾ ਕਰ ਦਿੱਤਾ ਇਹ ਆ ਮੁੰਡਾ ਕਹਿੰਦੇ ਜੱਗਾ ਚਵਿੰਡਾ ਦੇਵੀ ਵਾਲਾ ਕਹਿੰਦੇ ਜਿਹਨੇ ਤਗੜਾ ਜੱਫਾ ਜਿਹੜਾ ਲਾ ਦਿੱਤਾ ਸਾਡੇ ਜਿੱਦਣਾ ਨਹੀਂ ਭਾਜੀ ਪੁਆਇੰਟ ਜਾਫੀਆਂ ਦੇ ਖਾਤੇ ਹੈ ਪੁਆਇੰਟ ਜਾਫੀਆਂ ਦੇ ਖਾਤੇ ਦੇ ਵਿੱਚ ਆ ਗਿਆ ਕਬੱਡੀ ਖਿਡਾਰੀ ਕਹਿੰਦੇ ਨੌਜਵਾਨ ਭੇਜਾ ਹਰਪ੍ਰੀਆ ਆ ਕਬੱਡੀ ਖਿਡਾਰੀ ਆਪਾਂ ਬਟਾਲਾ ਰੋਡ ਚੜ੍ਹਦੇ ਹਾਂ ਬਟਾਲੇ ਤੋਂ ਫਿਰ ਕਹਿੰਦੇ ਕਾਦੀਆਂ ਤੇ ਕਾਦੀਆਂ ਤੋਂ ਕਹਿੰਦੇ 2 ਕਿਲੋਮੀਟਰ ਦੇ ਪਿੱਛੇ ਡੱਲਾ ਮੋੜ ਤੇ ਡੱਲੇ ਮੋੜ ਤੋਂ 2 ਕਿਲੋਮੀਟਰ ਦੂਰੀ ਤੇ ਇਹਦਾ ਹਰਪੁਰਾ ਪਿੰਡ ਹੈ ਪਰ ਆਹ ਜਿਹੜੇ ਮੁੰਡੇ ਨੇ ਡੱਕਣ ਦਾ ਯਤਨ ਕੀਤਾ ਇਹਦਾ ਲੁੱਧੜ ਪਿੰਡ ਹੈ ਤੇ ਕਹਿੰਦੇ ਭੇਜੇ ਨੇ ਪੁਆਇੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਦਿੱਤਾ ਆ ਗਿਆ ਕਬੱਡੀ ਖਿਡਾਰੀ ਕਹਿੰਦੇ ਨੌਜਵਾਨ ਖੇਡ ਦੇ ਮੈਦਾਨ ਦੇ ਵਿੱਚ ਆ ਗਿਆ ਰਮਦਾਸ ਵਾਲਾ ਆ ਗਿਆ
कबड्डी खिडारी कहते चिट्टी निकर बागी खेड़ मैदान अवान पिंड वाला एक कनी दे मुंडा सिख सरदार कहते नजर बल्ला लगा होया बल्ला रमदास वाला पर कहते अवाणा वाला तो मिद का ही आंदा अवाणा वाला तो मिद का ही आंदा एक अंक का वादा कर दिता है अपनी टीम के खातर नौजवाना पा खेड़ मैदान आ गया जैवाली पिंड का यह भूरे भलवान का पेंडू पर सामने कहते लगता जोर लगता जोर जोर बशर्म ओ पले वो आ की बन गया बाड़ साहब मंजी दे पावे चमे हिलाते है मंजी दे पावे चमे हिलाते है पवैन कहते रेडर के खाते दे पवैन जाफिया के खाते दे सोरी मुंडे ने तगड़ा जफा ला के पवैन अपनी टीम के खाते दे जोड़ दिता आ गया शामू मंगिया वाला ये भी रमदास की धरती का खिडारी है पर कहते जड़ा साडे काले वीर का इशारा है कि अंक जड़ा रेडर के खाते दे जुड़ता होया चल अवतार पा नौजवाना कबड्डी क्यों कत्त देनी देने लारे जिंदगी नू लाके जेड़े बर्फा लताउंदे हथ बलदी च पाके कई गली बाती फक्कियां अडाउंदे हुंदे आ के बंदे टावे टावे ओ बंदे टावे टावे लेखा नू हराउंदे हुंदे आ के बंदे टावे टावे लेखा नू हराउंदे हुंदे आ गया कबड्डी खिडारी कहिंदे काली रंग दी निक्कर दे विच खेड़दे मैदान दे विच अरछा कहिंदे नौजवान रतन छतड़े वाला नजने कबड्डी वध के पा दित्ती है एक कन्नी दे जग्गे दा चविंडा देवी पिंड है भरा मुंडा कहिंदे हैप्पी है इहदा रूपो वाली पिंड है ते कहिंदे रतन छतड़े वाला तो एक अंक का वाधा कर गया अपनी टीम के खातर विच आ गया मुंडा धीरे कोट वाला कहिंदे कबड्डी खिडारी सोहना आ मुंडा भी कहिंदे मलेशिया खेड आया जंग स्पोर्ट्स कबड्डी क्लब दे वल्लों के वर्ल्ड कप तक पुजना केड़ा सौखा वो मेहनत बाली करनी पैंदी है पैंदा ठंड दे विच भी भजना धुप भी सिर ते जरनी पैंदी है के पल्ला पवे कोच दा फड़ना पैंदा पौड़ी पौड़ी चढ़ना के मंजिल तां ही जाके मिलदी है इंज होके कालिया औखा हुंदी रीझ पूरी फिर दिलदी है कहिंदे जाफियां दे खातर विच एक अंक का होर वाधा हुंदा होया आ गया कबड्डी खिडारी सिख सरदार नौजवान ज्ञानी कहिंदे अवाणा वाला के कोई एक बारे कोई दो बारे तू देश कौमली सत बारे के सत वार के कहना भाणा मिठा लागे तेरा सरबंस दानिया वे देना कौन देगा तेरा कहिंदे सरदार ने जफा ला दिता है सरदार ने तगड़ा जफा ला दिता है सियाणिया ने सच कहा कहिंदे कौम कदे ना हारे जे सरदार नू सरदार ना मारे तगड़ा जफा अपनी टीम दे खातिर विच जोड़ दिता आ गया मुंडा जद कहिंदे जैब वाली पिंड दा खेड़दे मैदान दे विच अगली कबड्डी पाउण दे लई ते कहिंदे जिहड़ा हलका जिहड़ा ओ टच है पॉइंट जिहड़ा ओ रेडरां दे खातिर विच जुड़दा होया आ गया मुंडा चिट्टे रंग दी निक्कर दे विच खेड़दे मैदान दे विच बागी अवान पिंड दा जिन्हें बद के कबड्डी पाई है के मैगियां ना कदों भलवान रजदे के मित्रो जहाजां नूं नी रोड़े वजदे के कदे ना पड़ाकू मूहरे अड़े डिगरी चौदह मूहरे अड़ देनी जिंदे सोहणिया के मावां दी जो छाती विचों मिलदी दलेरी ओ पैकटां दे दुध कित्थों दिंदे सोहणिया ओ पैकटां दे दुध कित्थों दिंदे सोहणिया कहिंदे कबड्डी ओ तार दी है खेड़ दे मैदान दे विच हाँ जी काबल साहब वालों काबल सिंह जी बिजली बोर्ड बड़ा सन्मान राणे वंझ जी के नाँ तो मेरे पंजाबी बोलों का करके गए ने मैं धन्यवाद करदा सरदार काबल सिंह जी का बहुत बहुत धन्यवाद क्योंकि दुनिया के ना चलिया राणे वंझ का राणा वंझ कहते दुनिया का जिन्हों दुनिया मैच देखने की
ट्रकां दे ट्रक भर भर जांदी रही है पर बाड़ साहब मुंडे आ भी घट नहीं मुंडे आ भी आने वाले समय की पहचान है इन्हां चों भी किसी ने फिडू बनना है किसी ने राणा बंज बनना है गल कहिंदे बखरी होनी है पर कहिंदे आ कबड्डी खिडारी जिन्हें खेड दे मैदान दे विच अगली कबड्डी पा दित्ती है इहदा जैब वाली पिंड है ते कहिंदे नाम इहदा जज है इहदा नाम जज है जिन्हें कबड्डी पा दित्ती है आ गया नौजवान सिख सरदार ओ रमी रणदावे ने बोलिया बाड़ साहब के कई बारी जजा नू वकील करने पै जांदे आ ताड़ी मार दो नौजवानो ताड़ी मार दो पवन कहिंदे जाफियां दे खातर विच है कहिंदे जाफियां दे खातर विच आ गया कबड्डी खिडारी सिख सरदार नौजवान ने जफा लाया पर कहिंदे मुंडे कहिंदे काले रंग दी निकर दे विच अगली कबड्डी पाउण दे लई आ अर्छ रतन छतड़े पिंड वाला नबी जग्या हो सिद्धा उत्तर भी सरदार उधर भी सरदार पर कहिंदे पैण जिहड़ा ओ अर्छ ने अपनी टीम दे खाते दे विच जोड़ दिता है उते साडा भरा जिहड़ा है कहिंदे कनेडा तो लाइव बैठा होया अमृत बाठ जिहड़ा ओ कनेडा तो जिहड़ा लाइव जिहड़ा है निर्वैर टीवी दे जरिए पूरी दुनिया दे विच अज कहिंदे जिहड़ा लाइव चढ़दा है पर सामने कबड्डी कहिंदे मुंडे भेजे दी है हरपुरे वाले दी ते पैण अपनी टीम दे खाते दे विच जोड़ दिता आ गया नौजवान सिख सरदार खिडारी के कलगी धर पिता दा देण कोई नहीं दे सकदा परिवार वारिया सिखी दस्तार बदले बच्चे मसूमा दे टोटे टोटे करके हार गले विच पवाए सिखी प्यार करके के तत्तियां तवियां ते बैठे देगा वे चुबले चड़खिनियां ते चढ़े ते पांज ककार बदले पांज ककार बदले कहिंदे सिखी दे सरूप दे विच नौजवान ने कबड्डी पाके पॉइंट अपनी टीम दे खाते दे विच जोड़ दिता आ गया मुंडा अवतार खेड दे मैदान दे विच कबड्डी पाउण दे लई कहिंदे अवतार दी कबड्डी है ਇਹ ਆ ਜੈਬ ਵਾਲੀ ਪਿੰਡ ਦਾ ਕਹਿੰਦੇ ਅਵਤਾਰ ਜਿੰਨੇ ਵੱਧ ਕੇ ਕਬੱਡੀ ਪਾਈ ਹੈ ਇੱਕ ਕੰਨੀ ਦੇ ਕਬੱਡੀ ਖਿਡਾਰੀ ਕਹਿੰਦੇ ਮੀਂਹ ਲੱਗਾ ਹੋਇਆ ਪਰ ਮੀਂਹ ਅੱਜ ਮੀਂਹ ਬਰਿਆ ਨਹੀਂ ਪਤੰਦਰਾ ਮੀਂਹ ਅੱਜ ਬਰਿਆ ਨਹੀਂ ਪਰ ਅਵਤਾਰ ਤੇ ਮੀਂਹ ਪੁਆਇੰਟ ਵੇਡਰਾਂ ਦੇ ਖਾਤੇ ਦੇ ਵਿੱਚ ਹੈ ਪੁਆਇੰਟ ਕਹਿੰਦੇ ਵੇਡਰਾਂ ਦੇ ਖਾਤੇ ਹੈ ਹਾਂਜੀ ਉੱਥੇ ਕਾਲੇ ਭਰਾ ਦਾ ਤੇ ਬਰਿੰਦਰ ਬਾੜ ਦਾ ਵੀ ਕਹਿੰਦੇ ਵੱਡਾ ਜ਼ੋਰ ਲੱਗਾ ਹੋਇਆ ਤੇ ਪੰਜਾਬੀ ਮਾਂ ਬੋਲੀ ਦੇ ਸਿੰਗਰ ਸਾਡੇ ਗੁਰਜੀਤ ਬਾਠ ਵੀ ਸਾਡੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਜੁੜਿਆ ਪਰ ਕਹਿੰਦੇ ਕਬੱਡੀ ਮੁੰਡੇ ਨੇ ਪਾ ਦਿੱਤੀ ਟੱਬਰ ਟੱਚ ਮੈਨੂੰ ਲੱਗਦਾ ਟੱਬਰ ਟੱਚ ਹੋ ਗਿਆ ਸੀ ਟੱਬਰ ਟੱਚ ਹੋ ਗਿਆ ਸੀ ਪੁਆਇੰਟ ਜਿਹੜਾ ਉਹ ਰੇਡਰਾਂ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ ਜੱਜ ਫੇਰ ਆ ਗਿਆ ਜੱਜ ਫੇਰ ਆ ਗਿਆ ਕਿ ਫਿਰੇ ਕੰਧਾਂ ਕੋਲੇ ਥਾਪੀਆਂ ਤੂੰ ਮਾਰਦਾ ਕੋਈ ਟੱਕਰ ਗਿਆ ਭੈੜੇ ਪਰਿਵਾਰ ਦਾ ਤੇ ਘਰੇ ਵੀ ਨੀ ਜੀ ਲੱਗਣਾ ਘੋੜੀ ਘੋੜੀਆਂ ਚ ਵੇਖ ਲਈ ਭਜਾ ਕੇ ਉਹ ਘਰੇ ਪਤਾ ਘਰੇ ਪਤਾ ਕੀ ਲੱਗਣਾ ਤਾੜੀ ਮਾਰੋ ਨੌਜਵਾਨੋ ਤਾੜੀ ਮਾਰੋ ਬਾਬਾ ਰਾਮ ਰਹੀਮ ਉਹ ਸੋਰੀ ਬਾਬਾ ਰਾਮ ਦੇਵ ਕਹਿੰਦਾ ਹੈ ਬਾਬੇ ਰਾਮ ਰਹੀਮ ਦੀ ਵੀ ਬਾਪੂ ਜੀ ਗੱਲ ਕਰਾਂਗੇ ਕਿ ਕਹਿੰਦੇ ਬਾਬਾ ਰਾਮ ਰਹੀਮ ਰਹਿੰਦਾ ਸੀ ਗੱਦੀਆਂ ਤੇ ਸ਼ੂਕ ਦਾ ਨਿਤ ਸੀ ਡਿਜ਼ਾਈਨ ਉਹਦੇ ਕਹਿੰਦੇ ਨਵੇਂ ਨਿਤ ਸੂਟ ਦਾ ਹੁਣ ਰੋਤਕ ਜੇਲ੍ਹ ਵਿੱਚ ਬੈਠਾ ਬਾਬਾ ਓਏ ਹਣੀ ਹਣੀ ਹੁਣ ਹਣੀ ਹਣੀ ਕੂਕਦਾ ਤਾੜੀ ਮਾਰ ਦਿਓ ਨੌਜਵਾਨ ਤਾੜੀ ਮਾਰ ਦਿਓ ਪਵਾਨ ਕਹਿੰਦੇ ਮੈਨੂੰ ਲੱਗਦਾ ਚੜ ਗਿਆ ਨਿੰਮ ਦੇ ਕਰੇਲਾ ਭੈਣ ਜਾਫੀਆਂ ਦੇ ਖਾਤੇ ਹੈ ਭੈਣ ਜਾਫੀਆਂ ਦੇ ਖਾਤੇ ਹੈ ਮੁੰਡੇ ਉਹਦੇ ਮੈਚ ਦਾ ਸਵਾਦ ਆਉਂਦਾ ਤਾੜੀ ਮਾਰ ਦੋ ਤਾੜੀ ਮਾਰ ਦੋ ਕਹਿੰਦੇ ਆ ਲੱਗਦਾ ਹੋਇਆ ਜ਼ੋਰ ਹੈ ਲਾਬੀ ਪਾਣੀ ਪਿਆ ਦੇ ਨੌਜਵਾਨਾਂ ਆ ਗਿਆ ਕਹਿੰਦੇ ਅਵਤਾਰ ਇਹ ਅਵਤਾਰ ਦੀ ਕਬੱਡੀ ਕਿ ਦੱਸੀਏ ਡਾਕਟਰ ਨੂੰ ਸਚਿਆਈ ਮਾੜੀ ਅੱਗ ਕਿਸੇ ਕਰ ਲਾਈ ਪ੍ਰਗਟ ਇਕੱਠੇ ਰਹਿਣ ਜਦ ਭਾਈ ਹੋ ਜਾਣ ਤਗੜੇ ਰਿਸ਼ਤੇਦਾਰ ਮਾੜੇ ਨੂੰ ਕਦੋਂ ਬੁਲਾਉਂਦੇ ਆ
ਕਿ ਬੁੱਢਾ ਮਰ ਗਿਆ ਤਰਸਦਾ ਪਾਣੀ, ਉਹ ਮਰੇ ਨੂੰ ਘਿਓ ਖਵਾਉਂਦੇ ਆ, ਪਰ ਸਾਹਮਣੇ ਕਹਿੰਦੇ ਅਵਤਾਰ ਦੀ ਕਬੱਡੀ ਤੇ ਚਾਰ ਜਾਫੀ ਨੇ, ਚਾਰ ਜਾਫੀ ਉਹ ਕਾਹਦੇ ਆ, ਇੱਕ ਚੀਣ ਦੀ ਕੰਧ ਕੱਢੀ ਹੋਈ ਹੈ, ਚੀਣ ਦੀ ਕੰਧ ਕੱਢੀ ਹੋਈ ਹੈ। ਪਰ ਅੰਕ ਕਹਿੰਦੇ ਨੌਜਵਾਨ ਰੇਡਰਾਂ ਦੇ ਖਾਤਰ ਵਿੱਚ ਉੱਡਦਾ ਹੋਇਆ ਆ ਗਿਆ ਕਬੱਡੀ ਖਿਡਾਰੀ। ਅਰਸ਼ ਕਹਿੰਦੇ ਰਤਨ ਛਤੜੇ ਪਿੰਡ ਵਾਲਾ ਇਹ ਰਮਦਾਸ ਦੀ ਧਰਤੀ ਦਾ ਖਿਡਾਰੀ ਹੈ, ਕਿ ਛੱਡਦੇ ਛੋਟਿਆ ਵੀਰਾ ਕਰਨੀ ਰੀਸ਼ ਸ਼ਰਾਬੀਆਂ ਦੀ, ਆ ਬੇਖ ਪਟਾਕੇ ਪੈਂਦੇ ਉਹ ਕੋਡੀ, ਉਹ ਕੋਡੀ ਖੇਡ ਪੰਜਾਬੀਆਂ ਦੀ, ਆ ਬੇਖ ਪਟਾਕੇ ਪੈਂਦੇ ਕੋਡੀ ਖੇਡ ਪੰਜਾਬੀਆਂ ਦੀ। ਇੱਕ ਅੰਕ ਦਾ ਵਾਅਦਾ ਕਰ ਦਿੱਤਾ ਹੈ ਨੌਜਵਾਨ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ। ਆ ਗਿਆ ਮੁੰਡਾ ਅਜੈਬ ਬਾਲੀ ਪਿੰਡ ਦਾ, ਕਹਿੰਦੇ ਜੱਜ ਖੇਡਦੇ ਮੈਦਾਨ ਦੇ ਵਿੱਚ, ਇਹ ਆ ਕਹਿੰਦੇ ਵਿੱਕੀ ਕਨੇਡਾ ਦਾ ਪੇਂਡੂ, ਇਹ ਆ ਭੂਰੇ ਭਲਵਾਨ ਦਾ ਪੇਂਡੂ, ਪਰ ਸਾਹਮਣੇ ਮੁੰਡੇ ਲੁੱਦੜਾ ਵਾਲੇ ਨੇ, ਉਹ ਗਿੱਟਾ ਫੜ ਲਿਆ ਜੱਜ ਦਾ। ਜੇ ਜੱਜ ਫੜਨਾ ਨਾ ਇਹਨੂੰ ਕੁੰਡੇ ਲਵਾਉਣੇ ਪੈਣੇ, ਇੱਦਾਂ ਹੱਥ ਨਹੀਂ ਆਉਣਾ, ਇਹਨੂੰ ਕੁੰਡੇ ਲਵਾਉਣੇ ਪੈਣੇ ਆ। ਆ ਗਿਆ ਨੌਜਵਾਨ ਸਿੱਖ ਸਰਦਾਰ ਖੇਡਦੇ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ। ਉੱਥੇ ਸਾਡਾ ਭਰਾ ਸ਼ਨੀ ਕਹਿੰਦੇ ਆਇਆ ਹੋਇਆ, ਟੀਏ ਬਟਾਲੀਅਨ 103 ਤੋਂ। ਪਰ ਸ਼ਨੀ ਮੈਨੂੰ ਲੱਗਦਾ ਸਿੱਖ ਸਰਦਾਰ ਨੇ ਅੰਕ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜਦਾ ਹੋਇਆ। ਇਹ ਆ ਸਰਦਾਰ ਖਿਡਾਰੀ ਜਿਹਨੇ ਇੱਕ ਅੰਕ ਦਾ ਵਾਧਾ ਕਰ ਦਿੱਤਾ ਹੈ ਆਪਣੀ ਟੀਮ ਦੇ ਖਾਤੇ ਦੇ ਵਿੱਚ। ਆ ਗਿਆ ਹਾਫ ਟਾਈਮ ਦਾ ਜਿਹੜਾ ਇਸ਼ਾਰਾ ਹੈ, ਹਾਫ ਟਾਈਮ ਦਾ ਜਿਹੜਾ ਇਸ਼ਾਰਾ ਹੈ, ਸਕੋਰ ਦੱਸ ਦਿਓ ਬਾਈ ਜੀ। ਆਪਾਂ ਵੀਰ ਜੀ ਉਹਨਾਂ ਚਿਰ ਲੋਕ ਸਰਾਈਆਂ ਜ਼ਰੂਰ ਬੋਲਾਂਗੇ, ਸਾਡੇ ਬਜ਼ੁਰਗ ਖਲੋਤੇ ਨੇ, ਆਪਾਂ ਇਹਨਾਂ ਲਈ ਵੀ ਦੋ ਬੋਲ ਜ਼ਰੂਰ ਬੋਲ ਕੇ ਜਾਣਾ ਹੈ, ਕਿਉਂਕਿ ਮੈਚ ਭਾਵੇਂ ਜਿਹੜੇ ਆ ਮਹੀਨੇ 'ਚ ਚਾਰ ਹੀ ਮਿਲਦੇ ਆ, ਪਰ ਆਪਾਂ ਸੱਚ ਬੋਲਦੇ ਹਾਂ ਤਾਂ ਟੀ ਵੀ 'ਤੇ ਨਹੀਂ ਬੋਲੇ, ਜੇ ਝੂਠ ਬੋਲਦੇ ਹੁੰਦੇ ਅਸੀਂ ਤੱਕ ਟੀ ਵੀ 'ਤੇ ਬੋਲਣਾ ਸੀ। ਆਓ ਆਪਾਂ ਬਜ਼ੁਰਗਾਂ ਦੀ ਗੱਲ ਕਰਦੇ ਹਾਂ ਖੇਡਦੇ ਮੈਦਾਨ ਦੇ ਵਿੱਚ, ਕਿ ਜੇਕਰ ਬਾਪੂ ਸਰਕਾਰ ਕੋਲੋਂ ਲਵੇ ਪੈਨਸ਼ਨ, ਨਾ ਮੱਕੀ ਦੀ ਰੋਟੀ ਨਾ ਸਾਗ ਪੁੱਛਦੀ, ਦਿੰਦੀ ਗਰਮ ਫੁਲਕੇ ਫਿਰ ਲਾ ਲਾ ਕੇ, ਦੁੱਧ ਰੋਟੀ ਤੋਂ ਕਹਿੰਦੇ ਬਾਅਦ ਪੁੱਛਦੀ, ਅੱਜ ਭਾਪਾ ਦੀ ਕੜੀ ਤੇ ਸਾਗ ਬਣਿਆ, ਕਦੀ ਕੜੀ ਪੁੱਛਦੀ ਕਦੇ ਸਾਗ ਪੁੱਛਦੀ, ਕਿ ਜਹਾਨ ਯਾਰਾ ਬੁੜੇ ਅੱਜ ਦਿਆਂ ਨੂੰ, ਅੱਜ ਦੇ ਸਮੇਂ 'ਚ ਕਿੱਥੋਂ ਔਲਾਦ ਪੁੱਛਦੀ, ਅੱਜ ਦੇ ਸਮੇਂ 'ਚ ਕਿੱਥੋਂ ਔਲਾਦ ਪੁੱਛਦੀ। ਭਰਾਓ ਜੈਸਾ ਕਹਿੰਦੇ ਬੀਜੋਗੇ ਐਸਾ ਵੱਡੋਗੇ, ਜਿਹੜਾ ਜਿਹੜਾ ਆਪਣੇ ਮਾਂ ਪਿਓ ਨੂੰ ਦਿਲੋਂ ਪਿਆਰ ਕਰਦਾ, ਇੱਕ ਵਾਰੀ ਤਾੜੀ ਮਾਰ ਦਿਓ, ਤਾੜੀ ਮਾਰ ਦਿਓ। ਕੁਝ ਇਸ ਧਰਤੀ ਤੋਂ ਅੱਜ ਸਿੱਖ ਕੇ ਵੀ ਜਾਣਾ ਹੈ, ਗੱਲ ਮਾਂ ਖੇਡ ਕਬੱਡੀ ਦੀ ਹਾਫ ਟਾਈਮ ਤੋਂ ਬਾਅਦ ਜ਼ਰੂਰ ਕਰਾਂਗੇ। ਉਹਨਾਂ ਦਾ ਕਿ ਜਿਹੜਾ ਪੁਆਇੰਟਾਂ ਦਾ ਵੇਰਵਾ, ਮੇਰੇ ਵੀਰ ਜੀ ਆ ਜਾਓ, ਪੁਆਇੰਟਾਂ ਵਾਲੇ ਵੀਰ ਜੀ, ਪੁਆਇੰਟਾਂ ਵਾਲੇ ਵੀਰ ਜੀ ਆ ਜਾਓ, ਪੁਆਇੰਟ ਦੱਸ ਦਿਓ ਮੇਰੇ ਭਰਾ, ਪੁਆਇੰਟ ਦੱਸ ਜੋ, ਆ ਜਾਓ ਮੇਰਾ ਪੁਆਇੰਟਾਂ ਵਾਲਾ ਵੀਰ। ਲੈ ਵੀ ਨੌਜਵਾਨੋ, ਹਾਫ ਟਾਈਮ ਸਮੇਂ ਤੋਂ ਬਾਅਦ ਜਿਹੜੀ ਆਪਾਂ ਫਿਰ ਗੱਲ ਕਰਨੀ ਹੈ, ਬਟਾਲਾ 11 ਤੇ ਬਾਬਾ ਬੁੱਢਾ ਸਾਹਿਬ ਜੀ ਕਬੱਡੀ ਕਲੱਬ, ਰਮਦਾਸ 15 ਪੁਆਇੰਟ ਨੇ ਹੁਣ ਤੱਕ ਦੇ, 11 ਤੇ 15 ਦਾ ਜਿਹੜਾ ਫਾਸਲਾ ਚੱਲਦਾ, ਤੇ ਜਿਹੜੇ ਮੈਚ ਦੀ ਜਿਹੜੀ ਸ਼ੁਰੂਆਤ ਹਾਫ ਟਾਈਮ ਸਮੇਂ ਤੋਂ ਬਾਅਦ ਜਿਹੜੀ ਹੈ ਉਹ ਫਿਰ ਹੋ ਗਈ ਹੈ। ਕਬੱਡੀ ਕਹਿੰਦੇ ਨੌਜਵਾਨ ਨੇ ਜਿਹਨੇ ਪਾ ਦਿੱਤੀ ਹੈ ਨਾ, ਆਹ ਕਬੱਡੀ ਖਿਡਾਰੀ ਦਾ ਬਾਗੀ ਨਾਮ ਹੈ, ਤੇਰਾ ਅਵਾਨ ਪਿੰਡ ਹੈ, ਮਾਝੇ ਦੀ ਧਰਤੀ ਦਾ ਖਿਡਾਰੀ ਹੈ ਜਿਹਨੇ ਕਬੱਡੀ ਪਾ ਦਿੱਤੀ ਹੈ। ਪਰ ਜੱਗਾ ਚਵਿੰਡਾ ਦੇਵੀ ਵਾਲਿਆ, ਜੱਗਿਆ ਕੇਵਲ ਸਿੰਘ ਜੀ ਫੌਜੀ ਸਾਹਿਬ, ਵੱਡਾ ਪੰਜਾਬੀ ਬੋਲਾਂ ਦਾ ਜਿਹੜਾ ਵੱਡਾ ਮਾਣ ਸਨਮਾਨ ਦੇ ਕੇ ਗਏ ਨੇ ਸਾਡੇ ਭਰਾ, ਮੈਂ ਧੰਨਵਾਦ ਕਰਦਾ ਕੇਵਲ ਸਿੰਘ ਜੀ ਫੌਜੀ ਸਾਹਿਬ। ਫੌਜੀ ਸਾਹਿਬ ਵੱਡਾ ਮਾਣ ਸਨਮਾਨ ਦੇ ਕੇ ਗਏ ਨੇ। ਲੈ ਵੀ ਆ ਗਿਆ ਕਬੱਡੀ ਖਿਡਾਰੀ ਨੌਜਵਾਨ ਭੇਜਾ, ਕਹਿੰਦੇ ਹਰਪੁਰੇ ਪਿੰਡ ਦਾ ਆ ਕਬੱਡੀ ਖਿਡਾਰੀ ਦਾ, ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ, ਕਹਿੰਦੇ ਡੱਲੇ ਮੋੜ ਦੇ ਲਾਗੇ ਹਰਪੁਰਾ ਪਿੰਡ ਹੈ, ਇਹ ਆ ਗੋਲਡੀ ਦਾ ਪੇਂਡੂ, ਜਿਹੜਾ ਕਹਿੰਦੇ ਯੂਰਪ ਦੀ ਧਰਤੀ 'ਤੇ ਬੜਾ ਤਗੜਾ ਖੇਡਿਆ, ਪਰ ਮੁੰਡੇ ਨੇ ਪੁੱਠੀ ਪਾ ਦਿੱਤੀ ਹੈ ਕਿ ਆਪਣੇ ਦੰਦ ਚੀਣ ਦੀ ਕੰਧ ਜਹੀ ਮਜ਼ਬੂਤੀ ਨਾ, ਜਦੋਂ ਪੈ ਜਾਂਦੀ ਹੈ ਪੁੱਠੀ ਕਿਸੇ ਗੱਲ ਕਸੂਤੀ ਨਾ, ਕਿਸੇ ਗੱਲ ਕਸੂਤੀ ਨਾ। ਪਰ ਅੰਕ ਮੈਨੂੰ ਲੱਗਦਾ ਜਾਫੀਆਂ ਦੇ ਖਾਤੇ ਹੈ, ਅੰਕ ਜਿਹੜਾ ਉਹ ਜਾਫੀਆਂ ਦੇ ਖਾਤੇ ਹੈ। ਮੁੰਡਿਆਂ ਨੇ ਆਪ ਮਹਾਰੇ ਤਾੜੀ ਮਾਰੀ ਹੈ, ਮੁੰਡਿਆਂ ਨੇ ਕਹਿੰਦੇ ਆਪ ਮਹਾਰੇ ਤਾੜੀ ਮਾਰੀ ਹੈ।
पर कबड्डी कहते अर्श आ गया। यह मुंडा अर्श खेड के मैदान के रतड़ छतड़ा पिंड है यदा रमदास दे एरिए दा, पर कहते बल्ले ने ट्राई की है। यह बल्ला नौजवान जिन्हू टच होया पर अर्श ने अंक अपनी टीम दे खाते दे विच जिहड़ा है वो जोड़ दिता है। आ गया कबड्डी खिडारी, कौन बद के कबड्डी पावेगा, कौन बद के कबड्डी पावेगा खेड दे मैदान दे विच। मैनू लगता जज आ गया, यह जज कहिंदे जैब वाली पिंड दा जिन्हें कबड्डी पा दिती है, कहिंदे जज दी कबड्डी है। एक कन्नी दे कबड्डी खिडारी सिख सरदार नौजवान और दूजी कन्नी ते कहिंदे मीह लगा होया, पर आ कबड्डी खिडारी जज ते सामने कहिंदे नौजवान ने ट्राई कीती है अंक, पर कहिंदे जैब वाली पिंड वाले ने अपनी टीम दे खाते दे जोड़ दिता। आ गया मुंडा कहिंदे नौजवान ज्ञानी अवाणा वाला, यह आ जोबण दा पेंडू, अवाण जोबण दा पेंडू, पर सामने यह आ गुजरपुर दे चाइने दा, यह आ महाबली दा वीर जिहड़ा दुबई भी बड़ा तगड़ा खेडिया, यह आ कहिंदे चाइने दा वीर, यह आ मोहन सिंह, मोहन सिंह हथ पक्के पाने पैने है नौजवाना, हथ पक्के पाने पैने है। पर कबड्डी कहते अवतार ने पा दिती है, अवतार ने कबड्डी पा दिती है खेड के मैदान के विच। लाभी मी हो नौजवाना तगड़ा, अगली कबड्डी जज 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 जज, यह आ जज ते मुंडे ने कैंची मार के पुठा कर दिता, ये की बन गया, मैनू लगता तीली तो बन गया लौंग, लौंग तो कोका बन गया नी, खड तो पै गई शीर, शीर तो मोगा बन गया नी। अज कहते हल्की जी सत है, लभी उठ नौजवाना, कहते अर्श ने कबड्डी ते मुंडा मलेशिया वाला, मुंडा ईपो वाला, मुंडा कहते कलंपर शहर वाला, कहते पै गया ते कैंची ला दिती है, ताड़ी मार दो नौजवानों, ताड़ी मार दो, के ताड़ी मारन नाल सुस्ती दूर हुंदी, हुंदी खिडारी दे रूह दी खुराक ताड़ी, कलाकार दी जद लगी स्टेज हुंदी, कलाकार मरवांदा खुद आप ताड़ी, बाजा वाले ने कहा सिखां दा गुरु चलिया, चमकौर गढ़ी चो निकले खुद मार ताड़ी, ताड़ी साहब गुरद्वारा आलीशान बनिया, बन गई सिख इतिहास दा नाम ताड़ी, पर बिट्टू मूसिया वजदी खुशी विच ताड़ी, पर बाजा वाले ने दित्ती सी कहिंदे दुख च मार ताड़ी, ताड़ी मार दो, ताड़ी मार दो नौजवानो, ताड़ी मार दो, एक अंक दा वादा कर दिता है मुंडे कहिंदे बल्ले ने, एक अंक दा वादा कर दिता है अपनी टीम दे खाते दे विच। आ गया कबड्डी खिडारी कहिंदे नौजवान बागी अवाणा वाला, यह रमदास दी धरती है, वह बाबे बुढ़े दी धरती है, वह माझे दी धरती है, भाई तारू सिंह दी धरती है, माता भागो दी धरती है, कहिंदे सुखा सिंह महताब सिंह दी धरती है, बाबे दीप सिंह दी धरती दा खिडारी है माझे वाला, कहिंदे एक अंक दा वाधा जिहड़ा वह जाफियां दे खातर विच हो गया। लै भी अगली कबड्डी जज आ गया, जज आ गया, यह जज जैब वाली पिंड दा जिन्हें बद के जज घर भुल की मोड़ के आके लम्मी छिड़ी मार मित्रा, लाभी घर भुला देंदे बगाने पुत, पर कहिंदे सिख सरदार मुंडे ने ओ लाभी जिहड़े पंजाबी वीरो आ मुंडे दी खेड वधिया लगी आ ना, एक बारी ताड़ी मार के दसो जे आ मुंडे दी कहिंदे मुंडे ने कहते लगता जोर जोर बशर्म हुंदा, जोर बशर्म हुंदा, ज्ञानी ने तो ऐ ला के मारिया जिदा न्याणे कुल्फी खा के तीला सुटदे, ताड़ी मार दो, ताड़ी मार दो नौजवान, यह आ सिख सरदार कबड्डी खिडारी जिन्हें तगड़ा पॉइंट अपनी टीम के खाते जाफिया के खाते सॉरी अंक जाफिया के काले भलवान जी, फैसला उस वेले कर दिया करो क्योंकि बाद च बंदा दुचुत्ती च फस जाता, लाभी टाइम भी मुड़ियो बाला हो गया, कहिंदे नेरा होने वाला है, सूरज डुब गया, पर कहिंदे बागी ने खेड के मैदान के अगली कबड्डी पा दिती है। यह बागी दे नौजवान खेड के मैदान के बंदा नहीं, कुत्तियां दी जात होना है,
के कद दा जो गाल कहिंदे सकी भैण नू जिन्ने प्यो दी दाड़ी नू हथ पालिया वो गड्डा खड़ा इहो जिहे नू पुत कहण नू के टॉम शॉम गलियां च बड़े फिरदे के जम्मणे नी माण किते छिंदे सोहणिया के मावां दी जो छाती विचों मिलदी दलेरी वो पैकेटां दे दुध कित्थों दिंदे सोहणिया वो पैकेटां दे दुध कित्थों दिंदे सोहणिया। एक अंक दा वादा कर दिता है मुंडे ने अपनी टीम दे खाते दे विच पर कहिंदे जज आ गया इह जज कहिंदे नौजवान जै पाली पिंड दा ते मुंडा कहिंदे सिख सरदार है पर जज ता जज ही है। एक अंक का वादा कर दिता ते ज्ञानी फेर आ गया। ज्ञानी फेर आ गया कौन आ गया ज्ञानी फेर आके कभी जोरदार ललकारा मार दो मरे ओ ज्ञानी या ज्ञानी मेला लुट लिया ओ ज्ञानी मेला कहिंदे भिलो वाल दा लुट लिया कहिंदे बाबा कणदासियां नूं याद कीता जा रहा ते साडे भरा अमृत कनेडा दा वी जोर लगा होया ते काले ते बरिंदर होणा ने कहिंदे अज वधिया टीमां छड्डियां ऐ जिहड़े चोटी दे सत सदे होया पर भेजा हरपुर वाला कहिंदे खेड दे मैदान दे विच वाधा होया नौजवान ਉੱਥੇ ਸਾਡੇ ਭਲਵਾਨ ਜੀ ਸੁੱਖ ਭਲਵਾਨ ਵੀ ਵੱਡਾ ਪੰਜਾਬੀ ਬੋਲਾਂ ਦਾ ਮਾਣ ਦੇ ਕੇ ਗਏ ਸੀ। ਮੈਂ ਧੰਨਵਾਦ ਕਰਦਾ ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ ਸੁੱਖ ਭਲਵਾਨ ਜੀ ਵੱਡਾ ਮਾਣ ਸਨਮਾਨ ਦੇ ਕੇ ਗਏ ਆ। ਇੱਕ ਹੋਰ ਸਾਡਾ ਭਰਾ ਵੱਡਾ ਜਿਹੜਾ ਮਾਣ ਸਨਮਾਨ ਦੇ ਕੇ ਗਿਆ ਪਰ ਕਬੱਡੀ ਕਹਿੰਦੇ ਬਾਗੀ ਦੀ ਤੇ ਬੱਲਾ ਬਾਗੀ ਕਹਿੰਦੇ ਇੱਕ ਪਰਮਜੀਤ ਪੁਰ ਵਾਲਾ ਜਿਹੜਾ ਕਹਿੰਦੇ 64 ਲੱਖ ਦੇ ਵਿੱਚ 2017 ਦੇ ਵਿੱਚ ਕਹਿੰਦੇ ਕਨੇਡਾ ਖੇਡਿਆ ਪਰ ਆ ਕਹਿੰਦੇ ਆਉਣ ਵਾਲੇ ਸਮੇਂ ਦਾ ਸਟਾਰ ਹੈ ਮੁੰਡਾ ਅਵਾਨ ਪਿੰਡ ਦਾ ਬਾਗੀ। ਪਰ ਜੱਜ ਕਹਿੰਦੇ ਜਿਹਨੇ ਵੱਧ ਕੇ ਕਬੱਡੀ ਪਾ ਦਿੱਤੀ ਹੈ ਮੈਨੂੰ ਲੱਗਦਾ ਖਿਡਾਰੀ ਲੁੱਧੜਾਂ ਵਾਲਾ ਹੈ ਇਹ ਆ ਲੁੱਧੜਾਂ ਵਾਲਾ। ਪਰ ਨੌਜਵਾਨ ਅੰਕ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੱਜ ਨੇ ਵਾਧਾ ਕਰ ਦਿੱਤਾ ਲੈ ਵੀ ਪਾ ਨੌਜਵਾਨ ਅਗਲੀ ਕਬੱਡੀ ਨੀਲੇ ਰੰਗ ਦੀ ਨਿੱਕਰ ਦੇ ਵਿੱਚ ਆ ਕਬੱਡੀ ਬੰਟੀ ਹੋ ਤਗੜਾ ਨੌਜਵਾਨਾ ਇਹ ਆ ਸ਼ਾਮੂ ਮੰਗੀਆਂ ਵਾਲਾ ਪਰ ਬੰਟੀ ਹੋ ਤਗੜਾ ਨੌਜਵਾਨਾ ਪਰ ਕਹਿੰਦੇ ਨੌਜਵਾਨ ਇਹ ਆ ਹੈਪੀ ਜਿਹੜਾ ਕਹਿੰਦੇ ਰੂਪੋ ਵਾਲੀ ਕਿਹੜੇ ਪਿੰਡ ਹੈ ਇਹ ਕੱਥੂ ਨੰਗਲ ਦੇ ਏਰੀਏ ਦਾ ਖਿਡਾਰੀ ਹੈ ਇਹ ਆ ਕੱਥੂ ਨੰਗਲ ਏਰੀਏ ਦਾ ਖਿਡਾਰੀ ਹੈਪੀ ਜੱਫਾ ਨਹੀਂ ਲਾ ਸਕਿਆ ਆ ਗਿਆ ਮੁੰਡਾ ਇੱਕ ਕਬੱਡੀ ਹੈ ਲੈ ਵੀ ਪਾ ਨੌਜਵਾਨਾਂ ਅਗਲੀ ਕਬੱਡੀ ਆ ਗਿਆ ਕਬੱਡੀ ਖਿਡਾਰੀ ਭੇਜਾ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਭੇਜਾ ਹਰਪੁਰ ਪਿੰਡ ਵਾਲਾ ਤੇ ਕਹਿੰਦੇ ਆ ਨੌਜਵਾਨ ਲੁੱਧੜਾਂ ਵਾਲਾ ਪਰ ਭੇਜੇ ਨੇ ਮੱਥਾ ਟਿਕਾ ਦਿੱਤਾ ਕਿ ਪੁੱਤ ਵੀਰ ਦਾ ਭਤੀਜਾ ਲੱਗੇ ਮੇਰਾ ਭੂਆ ਕਹਿ ਕੇ ਮੱਥਾ ਟੇਕਦਾ ਤਾੜੀ ਮਾਰ ਦੋ ਨੌਜਵਾਨ ਅੰਕ ਆਪਣੀ ਟੀਮ ਦੇ ਖਾਤਰ ਜੁੜਦਾ ਹੋਇਆ ਅਰਸ਼ ਫੇਰ ਆ ਗਿਆ ਤੇ ਬੱਲਿਆ ਹੋ ਤਗੜਾ ਮੈਚ ਸਮਾਪਤ ਨੌਜਵਾਨ ਜੇ ਵਧੀਆ ਲੱਗਾ ਐ ਗਾਦਰ ਲੱਗਾ ਇੱਕ ਲਲਕਾਰਾ ਤੇ ਤਾੜੀ ਮਾਰ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਨਰਵਾਰ ਟੀਵੀ ਦਾ ਵੀ ਵੱਡਾ ਧੰਨਵਾਦ ਹੈ ਕਹਿੰਦੇ ਜਿਹੜੇ